सत श्री अकाल जी, आप सब जी का स्वागत है तुहाडे अपने यूट्यूब चैनल पोस्टिव बाई पंजाब दे उत्ते। अज फिर तुहाडे सामने आपां हाजिर होए हां लैके एक नवी वीडियो जिहड़ी कि तुहाडे पटवारी एग्जाम के वास्ते काफ़ी इंपोर्टेंट रहूगी। यह वीडियो भी राजे ऑन डिमांड है। किसी स्टूडेंट की डिमांड आई सी कि सर पहला वर्किंग ऑफ मोबाइल फोन एंड परसनल डिजिटल गैजेट्स के उपर वीडियो बना दो। ठीक है जी, यह वीडियो थोड़े जिवें तुसी ईमेल वाली वीडियो नूं प्यार दिता राजे, ये वीडियो भी थोड़े वास्ते उन्नी इंपोर्टेंट है जिनी कि तुसी ईमेल बारे पढ़िया सीगा। इहदे विच आपां पढ़ांगे कि मोबाइल फोन वर्क किवें करदे आ, किहड़ी किहड़ी टैक्नोलॉजी यूज़ हुंदी है, इन्हां दी जनरेशन पढ़ांगे आपां, जां फिर आपां पढ़ांगे कि जिहड़े मोबाइल फोन आपां नूं अज कल इवें दे दिखदे आ पहलां किवें दे हुंदे सीगे, इस तों इलावा किहड़े किहड़े होर परसनल गैजट्स ने जिहड़े आपां पढ़ने ने अपने एग्जाम दे वास्ते। दूसरा, वीडियो लेट आउण दा कारण यह है कि राजे कोई फैमिली प्रॉब्लम सीगी, इस करके वीडियो लेट हो गई। बाकी मेरी कोशिश हुंदी है कि तुहानू वध तों वध ठीक है वीडियो प्रोवाइड की जाए, तो हुण भी मैनू पता है कि मैं किहड़े हालात दे विच तुहानू वीडियो भेज रहा। ये प्री रिकॉर्डिड वीडियो सीगी जिहड़ी कि मैं एडिट करके तुहानू भेज रहा, तो वीडियो नूं एंड तक जरूर देखियो। वीडियो लंबी हो सकती है लेकिन काफ़ी इनफॉर्मेटिव रहेगी। उम्मीद की जा सकती है कि इत्थों एक या दो क्वेश्चन पूछे जा सकते एग्जाम दे विच, तो वीडियो एंड तक देखो। जे वीडियो वधिया लगेगी कि राजे लाइक कर दिओ, शेयर कर दिओ, जिहड़े बच्चे चैनल पर नवे ने राजे चैनल में सबसक्राइब कर लिओ। ठीक है जी, जे कोई क्वेरी हो तुसी अपने कमेंट बॉक्स से लिख सकते हो, वीडियो किवें दी लगी वो भी लिख सकते हो। तो चलो आप स्टार्ट करते हैं अज की वीडियो। बेसिकली आप पढ़ना की है, पहले पढ़ते हैं भी मोबाइल कंप्यूटिंग होंगी की है, जी मोबाइल सर्विसिज होंगी की चीज़ है, कि टेक्नोलॉजी है ये, तो गल करते कहिंदा भी कोई भी टेक्नोलॉजी कहिंदा जिहड़ी टेक्नोलॉजी आपां नूं अलाउ करदी है कादे वास्ते, ट्रांसमिशन ऑफ डाटा, डाटा नूं आपां ट्रांसमिट करदे हां। देखो हुण आपां गल कर रहे हां, कोई आपां फाइल शेयर कर रहे हां, कोई वॉइस कॉल कर रहे हां, कोई वीडियो कॉल कर रहे हां, बेसिकली उहदे पिछे की शेयर हो रहा, एक्चुअल दे विच डाटा शेयर हो रहा। वो डाटा अलग अलग फॉर्म दे विच हो सकता पर डाटा शेयर होगा तो ही अपनी गल करना पॉसीबल हो सकता, अपना वीडियो चैट पॉसीबल हो सकती है, वॉइस कॉल पॉसीबल हो सकती है। तो कहता भी आप ट्रांसमिशन ऑफ डाटा कहता डाटा वॉयस एंड वीडियो वाया कहता कंप्यूटर और एनी अदर वायरलैस इनेबल्ड डिवाइस, है ना। तो वायरलैस ही होगा, हम अपने जो मोबाइल है राजे वायर्ड नहीं है, क्योंकि जो वायर वाले थे वह तो की होंगे से अपने टैलीफोन सिस्टम होंगे, है ना, टैलीफोन सिस्टम जो होंगे अपना पूरा वायर्ड होंगे। पर जे आप सैलफोन की गल करिए, फिर स्मार्टफोन की गल करिए, टैबलेट पीसी की गल करिए, ये सारे की ने वायरलैस डिवाइसिज ने जेडे की करते अपन सर्विसिज देंगे, शेयरिंग ऑफ डाटा, वॉयस कॉल, वीडियो कॉल एक्सेट्रा एक्सेट्रा, राइट है। तो मोबाइल कंप्यूटिंग के दो चीज़ा मेन है राजे, एक तो मोबाइल का हार्डवेयर हो गया, एक मोबाइल का की हो गया सॉफ्टवेयर। ठीक है, तो हार्डवेयर सॉफ्टवेयर के कंबीनेशन के नाल ही बनती है कोई भी डिवाइस, चाहे तुम कंप्यूटर लै लो, चाहे तुम लैपटॉप लै लो, चाहे तुम की लै लो, थोड़ा मोबाइल लै लो। ठीक है, तो आप ये बारे पढ़ते हैं, पहला मोबाइल हार्डवेयर की होंगे, मोबाइल सॉफ्टवेयर की होंगे, क्योंकि इतों क्वेश्चन पूछा जा सकता है, क्योंकि जो टॉपिक है राजे वर्किंग ऑफ मोबाइल है। तो मोबाइल हार्डवेयर की गल करते हैं, मोबाइल हार्डवेयर तुम्हें सारे पता है क्योंकि अजक हर एक हाथ के मोबाइल हैगा। तो मोबाइल हार्डवेयर की चीज़ हो गया, वह कंपोनेंट जोड़ा कि कोई भी जी आप कोई सर्विसिज रिसीव करेगा, ट्रांसमिट करेगा। हूँ आप देखते होंगे थोड़े फोन के इदा रेंज वाले वह की आती है बैंडविड्थ जी आती है ना, कनैक्टिविटी जिन्होंने आप कह दें। ठीक है, तो रेंज का कनैक्टिविटी का मतलब की होंगे कि आप जी सर्विसिज यूज कर रहे हैं, ठीक है, कि वह डिस्प्ले हो रही है, तो वह डिस्प्ले होगी जे अपने को होगा राजे एंटीना होगा, जिन्होंने आप कह सकते हैं भी सेंटर होगा, रिसीवर होगा। हूँ मान लो मैं मान लो कोई फाइल सेंड की है तो थानू ता ही मिलेगी जो थोड़े को होगा रिसीवर होगा, तो मैं सेंड त कर सकता जे मेरे को सेंडर होगा। जो आप मान के चलीए मान लो वट्सएप से किसी ने किया अपन फाइल शेयर की, तो जो वट्सएप से शेयर कर रहा वो की होनी चाहिए है, वट्सएप की होनी चाहिए एप्लीकेशन होनी चाहिए है, तो जो बंद ने अगो रिसीव करनी वो की होनी चाहिए है, वट्सएप की एप्लीकेशन। तो दोनों के प्लेटफॉर्म की कॉमन हो गया, वट्सएप की एप्लीकेशन कॉमन होगी। तो उवें राजे मोबाइल हार्डवेयर की चीज़ है कहता, मोबाइल हार्डवेयर कहता इनकलूड मोबाइल डिवाइस और डिवाइस कंपोनेंट, कहिंदा जिहड़ा ज्यादा मोबाइल डिवाइस की गल करांगे जां उहदे कंपोनेंट जिहड़े की करदे आ रिसीव और असैस द सर्विसिज ऑफ मोबाइलिटी। ठीक है,
जो भी मोबाइल के नाल रिलेटिड सर्विसिज है उन्होंने रिसीव करने वास्ते असैस करने वास्ते जी जरूरी चीज है उन्होंने कह देंगे आप मोबाइल हार्डवेयर कह देंगे। तो ये कला अपना की है आप कला मोबाइल के उपर फोकस नहीं करना अपने नाल की आजगा पोर्टेबल लैपटॉप आ गए स्मार्टफोन आ गए अपने टैबलेट पीसी आ गए राजे पीडीए आ गए अपने जिन्होंने परसनल डिजिटल असिस्टेंट बोल देंगे है तो यह सारा कुछ कवर करांगे। आई थिंक हार्डवेयर बारे पता चल गया होगा राजे। जे आप कल हार्डवेयर की गल करिए हार्डवेयर की चीज़ होंगी है जिन्हों वो फिजिकल चीज जिन्हों आप टच कर सकते हैं फील कर सकते हैं राइट है। हुण जिवें मोबाइल अपने हाथ के आप टच भी कर सकते हैं फील भी कर सकते हैं पर इसके ओपोजिट अगर आप सॉफ्टवेयर की गल करिए सॉफ्टवेयर आप कर सकते हैं फील कर सकते हैं जस्ट मतलब कि उन्होंने आप यूज कर सकते हैं टच नहीं कर सकते। तो नैक्सट देखते हैं राजे मोबाइल हार्डवेयर बारे थोड़ा क्लीयर हो गया होगा। इस तो अलावा कहता जोड़ा हार्डवेयर आ राजे काम की करता कहता डीज डिवाइसिज विल हैव ए ठीक है रिसीविंग मीडियम दैट इज कैपेबल ऑफ सेंसिंग एंड रिसीविंग सिग्नल। तो जे वे कोई रेसीपेटर मीडियम होएगा तो ही की करेगी सिग्नल रिसीव करेगी ठीक है अदरवाइज की सिग्नल आवे नहीं जे एंटीना नहीं होगा तो थोड़ा जो मोबाइल होंगे राजे इनबिल्ट एंटीनाज होंगे ने जेडे कि रिसीव करते हैं सिग्नल सेंड करते हैं। इस तो अलावा कहता जिहड़ियां यह डिवाइसिज है राजे एक की यूज कर दया ने एक ऑपरेटर यूज कर दया फुल डुपलैक्स ये उपर आप एक अलग तो एक वीडियो करा राजे होंगे ट्रांसमिशन मोड होंगे है कला डुपलैक्स भी होंगे हाफ डुपलैक्स भी होंगे फुल डुपलैक्स भी होंगे बहुत इंपोर्टेंट टॉपिक है ये नैक्सट मैं ही करवाऊंगा थोड़ा मिसलेनियस के फिलहाल की घड़ी थोड़ा मैं दस दिना फुल डुपलैक्स की होंगे मान लो ये परसन ए है ये परसन बी है हूँ जो ये बोल रहा है तो यह की कर रहा सुन रहा मतलब कि यह सेंडर है तो यह की है रिसीवर है ठीक है। जो दोनों कट्ठे बोलन गए तो दोनों की आवाज की होजूगी कोरलेट होजूगी तो गल समझ ही नहीं आऊगी। हूँ जिम्मे मैं बोल रहा तुम वीडियो सुन रहे हो तो मैं सेंटर हाँ तुम की रिसीवर हो तो अगो रिवर्ट बैक जो ये आंसर करूंगा तो यह की बन जूगा सेंटर बन जूगा तो यह की बन जूगा रिसीवर बन जूगा ठीक है। तो इको टाइम से आप दोनों काम कर सकते हैं ठीक है सेंडिंग भी कर सकते हैं रिसीविंग भी कर सकते हैं जिम्मे अपने मोबाइल फोन सिस्टम हो गए इनू ही कह दें राजे फुल डुपलैक्स। बाकी डोंट वरी जो मैं अलग तो वीडियो करवाऊंगा थानू 101% समझ आजगा कि ट्रांसमिशन मोड होंगे की है फुल डुपलैक्स की होंगे हाफ की होंगे ज कला डुपलैक्स की होंगे राइट है। हूँ नैक्सट देखते हैं कहता भी फुल डुपलैक्स कहता यूज करता कहता जिथे कहता क्या कास्ते कैपेबल होंगे ये कहता सेंडिंग एंड रिसीविंग सिग्नल एट द सेम टाइम। तो देखो सेम टाइम से सेंड भी कर सकता है तो रिसीव भी कर सकता है इनू कह देंगे अपना फुल डुपलैक्स मोड कह देंगे है। तो राइट है सारी चीज़ देखो जिन्हिया भी चीज़ा है जिम्मे मान लो कि मोबाइल के नाल रिलेटिड सर्विसिज ता ही पॉसीबल है जो अपने को होगा हार्डवेयर डिवाइस होगी एंटीनाज हो कंपोनेंट हो आई थिंक थानू क्लीयर हो गया होगा राजे मोबाइल हार्डवेयर होंदा की है। हुण सैकेंड टर्म वाल वधदे हां राजे मोबाइल सॉफ्टवेयर ठीक है मोबाइल सॉफ्टवेयर वाल वधदे हां। सॉफ्टवेयर की चीज़ होंगी है जिहड़ी कि ओपरेट करती है कोई भी चीज़ उहदे विच की होंदा सॉफ्टवेयर दे विच की होंदा बेसिकली राजे सैट ऑफ इंस्ट्रक्शन होंदिया ने की होंगे सैट ऑफ इंस्ट्रक्शन होंदिया ने जिहड़ियां कि अपना कंप्यूटर जां अपना कोई मोबाइल जां कोई होर डिवाइस की करती है फॉलो करती है ठीक है। हुण तुहानूं मैं पहलां भी कई बार एग्जाम्पल करवाई है हुण मान लो कि होंदा हरेक सॉफ्टवेयर के पिछे की होंगी है राजे कोडिंग हुई होंगी है तो कोडिंग कि होंगी है प्रोग्रामिंग लैंग्वेज कोडिंग होंगी है। हुण जिवें तुहाडा वट्सएप है वट्सएप से तुसीं डीपी चेंज करते हो डीपी किवें चेंज करते हो सैटिंग ते जाने हो फिर प्रोफाइल डीपी ते जाने हो उत्ते तुहानूं गैलरी जा चले जाने हो तुसीं गैलरी तो फोटो सिलैक्ट करते हो फिर क्रॉप करके उहनूं की कर दिंदे हो सैट कर दिंदे हो तो इहदे पिछे सारी कोडिंग हो रखी है भी किवें किवें काम होगा उवें कोई भी सॉफ्टवेयर है किवें किवें काम करदा किवें चलूगा उहदे पिछे कोडिंग होंदी है। तो राइट है हुण तुसीं मोबाइल दे उपर टच करदे हो कोई एप्लीकेशन ओपन हो जाती है तुसीं सेंड कर सकते हो तुसीं वॉइस कॉल कर लैंदे हो तुसीं वीडियो कॉल कर लैंदे हो उहदे पिछे भी की हुंदी सारी कोडिंग हुंदी है उहनूं कह दिंदे आ सॉफ्टवेयर। तो बेसिकली हुण आपां गल करदे आ वैसे तुहानूं मैं समझाया होया मोबाइल सॉफ्टवेयर जां कल्ला सॉफ्टवेयर तुहानूं समझाया होया भी कि सॉफ्टवेयर हुंदे आ एप्लीकेशन सॉफ्टवेयर हुंदे आ सिस्टम सॉफ्टवेयर हुंदे आ ना यूटिलिटी सॉफ्टवेयर हुंदे सारे आपां कीते होए आ। तो कहिंदा मोबाइल सॉफ्टवेयर की है राजे कहिंदा इज द एक्चुअल प्रोग्राम दैट रन ऑन द मोबाइल हार्डवेयर। तो हार्डवेयर कल्ला काम नहीं करेगा जे मान लो अपने कोल मोबाइल हैगा उहदे विच सॉफ्टवेयर है नहीं तो अपना मोबाइल की है यूजलैस है क्योंकि बेसिकली मोबाइल बेसिकली है की है कंबीनेशन ऑफ हार्डवेयर एंड सॉफ्टवेयर। तो ये की होगा मान लो कि जो सॉफ्टवेयर होगा तो ही आप कर सकते हैं मोबाइल एप्लीकेशन चला सकते हैं। तो राइट है जब जिहड़ा मेन सॉफ्टवेयर होगा राजे उन्होंने कह देंगे ऑपरेटिंग सिस्टम क्योंकि जो सिस्टम ऑपरेट करता ऑपरेटिंग सिस्टम कहें जिमें हम मोबाइल के जो
ਤੁਸੀਂ ਸਭ ਤੋਂ ਜ਼ਿਆਦਾ ਯੂਜ਼ ਕਰਦੇ ਹੋ ਗੂਗਲ ਦਾ ਐਂਡਰਾਇਡ, ਅੱਜ ਕੱਲ੍ਹ ਜਿਹੜਾ ਵੀ ਚੱਲ ਰਿਹਾ ਆਪਣਾ ਐਂਡਰਾਇਡ ਚੱਲ ਰਿਹਾ, ਜਾਂ ਫਿਰ ਆਪਾਂ ਐਪਲ ਦਾ ਯੂਜ਼ ਕਰਦੇ ਹਾਂ ਸਾਰੇ ਜਣੇ, ਠੀਕ ਹੈ, ਐਪਲ ਦਾ ਹੁੰਦਾ iOS ਸਿਸਟਮ, ਤਾਂ ਜਾਂ ਫਿਰ ਆਪਾਂ ਪਹਿਲਾਂ ਨੋਕੀਆ ਦੇ ਫੋਨ ਆਏ ਸੀ, ਵਿੰਡੋ ਬੇਸਡ ਫੋਨ ਆਏ ਸੀਗੇ, ਉਹ ਤਾਂ ਫੇਲ ਹੋ ਗਏ। ਚਲੋ ਗੱਲ ਕਰਦੇ ਹਾਂ ਵੀ ਕੋਈ ਵੀ ਸੋਫਟਵੇਅਰ ਜਿਹੜਾ ਕੀ ਹੈਂਡਲ ਕਰਦਾ ਮੋਬਾਈਲ ਦੇ ਪੂਰੇ ਸਿਸਟਮ ਨੂੰ ਆਪਰੇਟ ਕਰੇਗਾ, ਦੈਟ ਇਜ਼ ਕਾਲਡ ਆਪਰੇਟਿੰਗ ਸਿਸਟਮ। ਤੁਸੀਂ ਯਾਦ ਰੱਖਣਾ ਨੇ ਦੋ ਨਾਂ ਬਹੁਤ ਇੰਪੋਰਟੈਂਟ ਹੈ, ਨੰਬਰ 1 ਤੇ ਅਗਰ ਆਪਾਂ ਗੱਲ ਕਰੀਏ ਤਾਂ ਗੂਗਲ ਦਾ ਰਾਜ ਐਂਡਰਾਇਡ ਹੈ, ਤੇ ਦੂਜੇ ਨੰਬਰ ਤੇ ਗੱਲ ਕਰੀਏ ਤਾਂ ਐਪਲ ਦਾ ਕੀ ਹੈ iOS ਹੈ। ਤਾਂ ਇੰਡੀਆ ਦੇ ਵਿੱਚ ਬੇਸਿਕਲੀ ਆਪਣੇ ਆਹੀ ਚੱਲਦਾ, ਕਿਹੜਾ ਐਂਡਰਾਇਡ, ਰਾਈਟ ਹੈ। ਇਹਨੂੰ ਕਹਿ ਦਿੰਦੇ ਆ ਰਾਜੇ ਆਪਣਾ ਮੋਬਾਈਲ ਸੋਫਟਵੇਅਰ, ਕਹਿੰਦਾ ਇਟ ਇਜ਼ ਦਾ ਇਸੈਂਸ਼ੀਅਲ ਕੰਪੋਨੈਂਟ, ਤਾਂ ਇਹ ਬਹੁਤ ਸਭ ਤੋਂ ਇੰਪੋਰਟੈਂਟ ਕੰਪੋਨੈਂਟ ਹੈ ਜੇ ਆਪਾਂ ਕੀ ਕਰਨੀ ਹੈ ਮੋਬਾਈਲ ਡਿਵਾਈਸ ਦੇ ਵਿੱਚ ਸਰਵਿਸਿਜ਼ ਯੂਜ਼ ਕਰਨੀ ਹੈ, ਤਾਂ ਠੀਕ ਹੈ ਜੀ, ਇਹਨੂੰ ਕਹਿ ਦਿੰਦੇ ਆ ਮੋਬਾਈਲ ਸੋਫਟਵੇਅਰ। ਨੈਕਸਟ ਗੱਲ ਕਰਦੇ ਆ, ਕਹਿੰਦਾ ਮੋਬਾਈਲ ਕੰਪਿਊਟਿੰਗ ਹੁੰਦੀ ਕੀ ਹੈ ਬੇਸਿਕਲੀ, ਕਹਿੰਦਾ ਅਗਰ ਆਪਾਂ ਗੱਲ ਕਰੀਏ ਮੋਬਾਈਲ ਕੰਪਿਊਟਿੰਗ ਦੀ, ਤਾਂ ਇਹਦੇ ਵਿੱਚ ਕਹਿੰਦਾ ਇਟ ਇਜ਼ ਨਾਟ ਲਿਮਿਟਿਡ ਟੂ ਦਾ ਮੋਬਾਈਲ ਫੋਨ, ਕਹਿੰਦਾ ਮੋਬਾਈਲ ਫੋਨ ਤੱਕ ਸੀਮਤ ਨਹੀਂ ਹੈਗੀ, ਇਹਦੇ ਵਿੱਚ ਵੇਰੀਅਸ ਕਹਿੰਦਾ ਗੈਜਟਸ ਯੂਜ਼ ਕੀਤੇ ਜਾਂਦੇ ਆ ਜਿਹੜੇ ਕਿ ਮਾਰਕੀਟ ਦੇ ਵਿੱਚ ਉਪਲਬਧ ਨੇ ਅੱਜ ਕੱਲ੍ਹ। ਜਿਵੇਂ ਹੁਣ ਕਿਹੜੇ ਕਿਹੜੇ ਨੇ ਉਹ ਆਪਾਂ ਅੱਗੇ ਕੈਟਾਗਰੀ ਪੜਾਂਗੇ, ਕਿਉਂਕਿ ਜਿਹੜਾ ਆਪਣਾ ਪਟਵਾਰੀ ਦਾ ਸਿਲੇਬਸ ਆ ਰਾਜ, ਉਹਦੇ ਵਿੱਚ ਸਪੈਸ਼ਲ ਮੈਂਸ਼ਨ ਕੀਤਾ ਉਹਨਾਂ ਨੇ ਵਰਕਿੰਗ ਆਫ ਮੋਬਾਈਲ ਫੋਨਸ ਐਂਡ ਪਰਸਨਲ ਗੈਜਟਸ ਵਗੈਰਾ, ਠੀਕ ਹੈ, ਡਿਜੀਟਲ ਗੈਜਟਸ ਵਗੈਰਾ। ਤਾਂ ਸਭ ਤੋਂ ਪਹਿਲਾ ਗੈਜਟ ਹੈ ਰਾਜੇ PDA, ਤਾਂ PDA ਦੇ ਵਿੱਚ ਸਭ ਤੋਂ ਜਿਹੜੀ ਇੰਪੋਰਟੈਂਟ ਚੀਜ਼ ਹੈਗੀ ਹੈ ਜੋ PSSB ਬੋਰਡ ਪੁੱਛਦਾ ਵਾਰ ਵਾਰ, ਉਹ ਫੁੱਲ ਫਾਰਮ ਤੇ ਬਹੁਤ ਜ਼ੋਰ ਦਿੰਦਾ, ਠੀਕ ਹੈ। ਤਾਂ PDA ਦੀ ਫੁੱਲ ਫਾਰਮ ਤਾਂ ਰਾਜੇ ਤੁਸੀਂ 101% ਰੱਟ ਲੈਣੀ ਹੈ, ਤਾਂ ਇਹ ਤੁਹਾਨੂੰ ਭੁੱਲਣੀ ਨਹੀਂ ਚਾਹੀਦੀ, ਇਹ 101% ਹੈ ਕਿ ਆਊਗਾ ਹੀ ਆਊਗਾ। ਤਾਂ ਇਹਨੂੰ ਕਹਿ ਦਿੰਦੇ ਆ ਪਰਸਨਲ ਡਿਜੀਟਲ ਅਸਿਸਟੈਂਟ, ਠੀਕ ਹੈ ਜੀ। ਤਾਂ ਇਹ ਜਿਹੜੇ ਰਾਜੇ ਆਪਣੇ ਕੋਲ ਸੀਗੇ PDA ਵਗੈਰਾ, ਇਹ ਅੱਜ ਕੱਲ੍ਹ ਨਹੀਂ ਚੱਲਦੇ, ਕਿਉਂਕਿ ਜਿਹੜੇ ਸਮਾਰਟਫੋਨ ਆ ਗਏ ਇਹਨਾਂ ਨੇ ਇਹਨੂੰ ਕੀ ਕਰਤਾ, ਰਿਪਲੇਸ ਕਰਤਾ। ਪਹਿਲਾਂ ਕੀ ਹੁੰਦੇ ਸੀ ਆਪਣੇ ਕੋਲ ਸਮਾਰਟਫੋਨ ਨਹੀਂ ਹੁੰਦੇ ਸੀ, ਪਹਿਲਾਂ ਆਪਣੇ ਕੋਲ ਕੀ ਹੁੰਦੇ ਸੀਗੇ ਸੈੱਲ ਫੋਨ ਹੁੰਦੇ ਸੀਗੇ, ਤਾਂ ਸੈੱਲ ਫੋਨ ਦੇ ਵਿੱਚ ਕੁਛ ਨਹੀਂ ਹੁੰਦਾ ਸੀ, ਸਿਰਫ ਆਪਾਂ ਕਾਲ ਕਰ ਸਕਦੇ ਸੀਗੇ ਜਾਂ ਵੱਧ ਤੋਂ ਵੱਧ ਮੈਸੇਜ ਕਰ ਸਕਦੇ ਸੀਗੇ, ਹੈ ਨਾ, ਜਾਂ ਵੱਧ ਤੋਂ ਵੱਧ MMS ਕਰ ਸਕਦੇ ਸੀਗੇ। ਅੱਜ ਕੱਲ੍ਹ ਵਾਂਗ ਨਹੀਂ ਕਿ ਆਪਾਂ ਕੋਈ ਸੋਫਟਵੇਅਰ ਡਾਊਨਲੋਡ ਕਰ ਲਿਆ, ਕੋਈ ਆਪਾਂ ਚੈਟਿੰਗ ਕਰ ਲਈ, ਵੀਡੀਓ ਕਾਲ ਕਰ ਲਈ, ਇੱਦਾਂ ਨਹੀਂ ਕਰ ਸਕਦੇ ਸੀਗੇ। ਉਸ ਟਾਈਮ ਉਹਦੇ ਨਾਲ ਆਪਾਂ ਇੱਕ ਛੋਟੀ ਜਿਹਾ ਗੈਜਟ ਖਰੀਦਦੇ ਸੀ ਜਿਹਨੂੰ ਕਹਿ ਦਿੰਦੇ PDA। PDA ਬੇਸਿਕਲੀ ਬਿਜ਼ਨਸ ਦੇ ਵਿੱਚ ਯੂਜ਼ ਹੁੰਦਾ ਸੀਗਾ, ਜਿਹਦੇ ਵਿੱਚ ਆਪਾਂ ਕੋਈ ਡੇਲੀ ਰੂਟੀਨ ਆਪਣਾ ਯਾਦ ਰੱਖਣਾ, ਕਿਹਦੇ ਨਾਲ ਆਪਣੀ ਮੀਟਿੰਗ ਹੈ, ਜਾਂ ਕੋਈ ਇੰਪੋਰਟੈਂਟ ਇਨਫੋਰਮੇਸ਼ਨ, ਜਾਂ ਕੁਛ ਇੱਦਾਂ ਦੀ ਚੀਜ਼ ਜਿਹੜੀ ਕਿ ਆਪਾਂ ਯਾਦ ਰੱਖਣੀ ਹੈ, ਉਹਦੇ ਵਿੱਚ ਆਪਾਂ ਕੀ ਕਰ ਲੈਂਦੇ ਸੀਗੇ, ਮਤਲਬ ਕਿ ਸਟੋਰ ਕਰਕੇ ਰੱਖ ਲੈਂਦੇ ਸੀਗੇ। ਤਾਂ ਬੇਸਿਕਲੀ ਇਹਨੂੰ ਕਹਿ ਦਿੰਦੇ ਆ ਰਾਜੇ ਹੈਂਡ ਹੈਲਡ PC ਕਹਿ ਦਿੰਦੇ ਆ। ਹੈਂਡ ਹੈਲਡ ਦਾ ਮਤਲਬ ਹੁੰਦਾ ਜਿਹੜਾ ਹੱਥ ਦੇ ਵਿੱਚ ਫੜ ਸਕਦੇ ਹਾਂ ਆਪਾਂ, ਮਤਲਬ ਕਿ ਇਹਦਾ ਸਾਈਜ਼ ਕੀ ਹੁੰਦਾ, ਛੋਟਾ ਹੁੰਦਾ, ਜਿਹਨੂੰ ਆਪਾਂ ਪੋਰਟੇਬਲ ਵੀ ਕਹਿ ਸਕਦੇ ਹਾਂ। ਤਾਂ ਕਹਿੰਦਾ ਇਟ ਇਜ਼ ਏ ਵਰਾਇਟੀ ਮੋਬਾਈਲ ਡਿਵਾਈਸ ਵਿੱਚ ਫੰਕਸ਼ਨ ਐਜ਼ ਏ ਪਰਸਨਲ ਇਨਫੋਰਮੇਸ਼ਨ ਮੈਨੇਜਰ। ਤਾਂ ਬੇਸਿਕਲੀ ਕੀ ਸੀਗਾ, ਇਹ ਇੱਕ ਪਰਸਨਲ ਗੈਜਟ ਸੀਗਾ ਜਿਹੜਾ ਕਿ ਇਨਫੋਰਮੇਸ਼ਨ ਸਟੋਰ ਕਰਨ ਵਾਸਤੇ ਵਰਤਿਆ ਜਾਂਦਾ ਸੀ ਆਪਣੀ ਡੇਲੀ ਰੂਟੀਨ ਵਾਸਤੇ। ਜਾਂ ਤੁਸੀਂ ਦੇਖਦੇ ਹੋਵੋਗੇ ਪੁਰਾਣੀ ਫਿਲਮਾਂ ਦੇਖ ਲਓ, ਜਾਂ ਤੁਸੀਂ ਦੇਖਦੇ ਹੋਵੋਗੇ ਪੁਰਾਣੇ ਬਜ਼ੁਰਗਾਂ ਨੂੰ, ਉਹਨਾਂ ਦੇ ਜੇਬ ਦੇ ਵਿੱਚ ਇੱਕ ਛੋਟੀ ਜਿਹੀ ਡਾਇਰੀ ਹੁੰਦੀ ਹੈ, ਉਹ ਡਾਇਰੀ ਦੇ ਵਿੱਚ ਕੀ ਕਰਦੇ ਹੋ, ਸਪੈਸ਼ਲ ਕੋਈ ਨੋਟ ਲਿਖਦੇ ਰਹਿੰਦੇ ਆ। ਬਸ ਉਹੀ ਅਗਰ ਆਪਾਂ ਗੱਲ ਕਰੀਏ, ਥੋੜ੍ਹਾ ਜਿਹਾ ਆਪਾਂ ਹਾਈ ਲੈਵਲ ਤੇ ਆ ਜਾਈਏ, ਪੜ੍ਹੇ ਲਿਖਿਆਂ ਦੇ ਵਿੱਚ ਆ ਜਾਈਏ, ਆਪਾਂ ਕਹਿ ਦਿੰਦੇ ਹਾਂ ਵੀ ਹਾਂ ਵੀ ਉਹਨੂੰ ਕੀ ਕਰ ਲਿਆ ਆਪਾਂ, ਇੱਕ ਇਲੈਕਟ੍ਰੋਨਿਕ ਫਾਰਮ ਦੇ ਵਿੱਚ ਡਾਇਰੀ ਨੂੰ ਰੱਖ ਲਿਆ, ਉਹਨੂੰ ਕਹਿ ਦਾਂਗੇ ਆਪਾਂ PDA ਕਹਿ ਦਾਂਗੇ। ਰਾਈਟ ਹੈ, ਕਹਿੰਦਾ ਦਾ ਮੇਨ ਪਰਪਸ ਕੀ ਸੀਗਾ ਡਿਵਾਈਸ ਦਾ ਰਾਜੇ, ਕਹਿੰਦਾ ਇਹ ਐਕਟ ਕਰਦਾ ਸੀ ਐਜ਼ ਏ ਇਲੈਕਟ੍ਰੋਨਿਕ ਆਰਗੇਨਾਈਜ਼ਰ ਆਫ ਏ ਡੇ ਪਲੈਨਰ। ਤਾਂ ਤੁਹਾਨੂੰ ਮੈਂ ਦੱਸਿਆ ਕਿ ਆਪਣੇ ਦਿਨ ਦੀਆਂ ਜਿਹੜੀਆਂ ਗਤੀਵਿਧੀਆਂ ਸੀਗੀਆਂ ਆਪਾਂ ਕੀ ਕਰਨਾ, ਜਿਵੇਂ ਹਾਈ ਪ੍ਰੋਫਾਈਲ ਲੋਕ ਹੁੰਦੇ ਆ ਜਿਨ੍ਹਾਂ ਦਾ ਸ਼ਡਿਊਲ ਕੀ ਹੁੰਦਾ, ਬਿਜ਼ੀ ਹੁੰਦਾ, ਠੀਕ ਹੈ। ਹੁਣ ਆਪਣੇ ਵਰਗਿਆਂ ਦਾ ਕੀ ਸ਼ਡਿਊਲ ਹੈ, ਸਵੇਰੇ ਉੱਠ ਕੇ ਪਰੌਂਠੇ ਖਾ ਲਏ, ਉਸ ਤੋਂ ਬਾਅਦ ਲੱਸੀ ਪੀ ਲਈ, 11 ਵਜੇ ਚਾਹ ਪੀ ਲਈ, 5 ਵਜੇ ਉਹ ਭਲਿਆ, ਇਹਦੇ ਵਾਸਤੇ ਨਹੀਂ ਵਰਤਿਆ ਜਾਂਦਾ ਸੀਗਾ, ਬੇਸਿਕਲੀ ਹਾਈ ਫਾਈ ਪ੍ਰੋਫਾਈਲ ਵਾਸਤੇ ਵਰਤਿਆ ਜਾਂਦਾ PDA, ਠੀਕ ਹੈ। ਇਹ ਤਾਂ ਆਪਾਂ ਨੂੰ ਚੀਜ਼ਾਂ ਯਾਦ ਹੀ ਹੁੰਦੀਆਂ, ਆਪਾਂ ਕੀ ਕਰਨਾ। ਤਾਂ ਕਿਉਂਕਿ ਆਪਾਂ ਤਾਂ ਅਜੇ ਬੇਰੁਜ਼ਗਾਰ ਹਾਂ, ਇਸ ਕਰਕੇ ਆਪਣੇ ਵਾਸਤੇ PDA ਵੈਸੇ ਕੀ ਹੈ, ਵਧੀਆ ਨਹੀਂ ਹੈਗਾ ਗਾ, ਨਾ ਯੂਜ਼ਫੁੱਲ ਹੈ। ਤੇ ਅੱਜ ਕੱਲ੍ਹ ਭਾਈ ਇਹ ਕੀ ਹੋ ਗਿਆ, ਬੰਦ ਹੋ ਗਿਆ, ਤਾਂ ਇਹਨੂੰ ਯਾਦ ਰੱਖਣਾ, ਇਹਨੂੰ ਰਿਪਲੇਸ ਕਿਹਨੇ ਕੀਤਾ, ਆਪਣੇ ਸਮਾਰਟਫੋਨ ਨੇ ਕੀਤਾ। ਬਸ ਬੇਸਿਕਲੀ ਯਾਦ ਕੀ ਰੱਖਣਾ ਰਾਜੇ, PDA ਹੁੰਦਾ ਕਿ ਇਹਦੀ ਫੁੱਲ ਫਾਰਮ ਯਾਦ ਰੱਖਣੀ ਹੈ, ਤੇ ਕਾਹਦੇ ਵਾਸਤੇ ਵਰਤਿਆ ਜਾਂਦਾ ਸੀ, ਕਈ ਵਾਰੀ ਕੋਈ ਸਟੇਟਮੈਂਟ ਦੇ ਦਿੰਦੇ ਆ ਐਗਜ਼ਾਮ ਦੇ ਵਿੱਚ। ਨੈਕਸਟ ਮੂਵ ਕਰਦੇ ਆ ਰਾਜੇ, PDA ਦੇਖ ਲਓ ਤੁਸੀਂ, ਆਹ ਦੇਖੋ, ਇਹ ਬੇਸਿਕਲੀ ਜਾਂ ਤਾਂ ਟੱਚ ਸਕਰੀਨ ਹੁੰਦਾ ਸੀ, ਜਾਂ ਇਹਦੇ ਨਾਲ ਇੱਕ ਸਟਿੱਕ ਮਿਲਦੀ ਸੀਗੀ, ਠੀਕ ਹੈ। ਇਸ ਸਟਿੱਕ ਦੇ ਨਾਲ ਕੀ ਕਰਦੇ ਸੀ, ਆਪਾਂ ਇਹਨੂੰ ਆਪਰੇਟ ਕਰਦੇ ਸੀਗੇ, ਠੀਕ ਹੈ। ਕੁਛ ਨੋਕੀਆ ਦੇ ਕੁਛ ਫੋਨ ਵੀ ਆਏ ਸੀ ਇਸ ਸ਼ੇਪ ਦੇ ਵਿੱਚ, ਅਗਰ ਆਪਾਂ ਦੇਖਿਆ ਜਾਵੇ ਪੁਰਾਣੀ ਹਿਸਟਰੀ ਦੇ ਵਿੱਚ ਜਾ ਕੇ ਦੇਖੀਏ, ਤਾਂ ਪਹਿਲਾਂ ਇਦਾਂ ਦੇ ਫੋਨ ਵੀ ਆਏ ਸੀਗੇ ਨੋਕੀਆ ਦੇ, ਠੀਕ ਹੈ। ਤਾਂ ਇਹ ਸਾਰਾ ਕੀ ਹੈ ਰਾਜੇ, ਆਪਣਾ PDA ਹੈ। ਨੈਕਸਟ ਗੱਲ ਕਰਦੇ ਹਾਂ, ਜਿਹੜੇ ਕਿ ਤੁਹਾਡੇ ਸਾਰਿਆਂ ਕੋਲੇ ਹੈ, ਜਿਹਦੇ ਬਿਨਾਂ ਤੁਹਾਨੂੰ ਰੋਟੀ ਵੀ ਨਹੀਂ ਚੰਗੀ ਲੱਗਦੀ, ਠੀਕ ਹੈ, ਉਹ ਹੈਗੀ ਹੈ ਸਮਾਰਟਫੋਨ, ਹੈ ਨਾ। ਅੱਜ ਕੱਲ੍ਹ ਬੰਦੇ ਨੂੰ ਕਹਿੰਦਾ ਰੋਟੀ ਮਿਲੇ ਨਾ ਮਿਲੇ, ਭਾਈ ਸਮਾਰਟਫੋਨ ਹੋਣਾ ਬਹੁਤ ਜ਼ਰੂਰੀ ਹੈ, ਬੇਸਿਕਲੀ ਹੈ ਤਾਂ ਇਹ ਬਿਮਾਰੀਆਂ ਦਾ ਘਰ ਹੀ ਹੈ ਸਮਾਰਟਫੋਨ। ਅਗਰ ਦੇਖੋ ਐਡਵਾਂਟੇਜ ਵੀ ਬਹੁਤ ਹੈ ਤੇ ਡਿਸਐਡਵਾਂਟੇਜ ਵੀ ਬਹੁਤ ਹੈ।
ਤਾਂ ਦੋਨੇ ਪੱਖ ਹੁੰਦੇ ਆ, ਹਾਨੀਕਾਰਕ ਪੱਖ ਵੀ ਹੁੰਦੇ ਆ, ਲਾਭਦਾਇਕ ਪੱਖ ਵੀ ਹੁੰਦੇ ਆ। ਚਲੋ ਆਪਾਂ ਟੌਪਿਕ ਦੇ ਅਕੋਰਡਿੰਗ ਦੇਖਦੇ ਹਾਂ। ਕਹਿੰਦਾ ਵੀ ਜੇ ਆਪਾਂ ਗੱਲ ਕਰੀਏ ਸਮਾਰਟਫੋਨ ਦੀ, ਸਮਾਰਟਫੋਨ ਨੇ ਕੀ ਕੀਤਾ ਰਾਜੇ, ਦੋ ਚੀਜ਼ਾਂ ਦੇ ਕੀ ਕਰ ਲਏ, ਫੀਚਰ ਕੰਬਾਈਨ ਕਰ ਲਏ। ਇੱਕ ਤਾਂ ਸੈੱਲ ਫੋਨ ਦੇ, ਇੱਕ ਕੀ ਦੇ, ਪੀਡੀਏ ਦੇ, ਦੋਨਾਂ ਦੇ ਫੀਚਰ ਕੰਬਾਈਨ ਕਰਕੇ ਜਿਹੜੀ ਚੀਜ਼ ਆਈ ਆਪਣੇ ਕੋਲ ਉਹਨੂੰ ਆਪਾਂ ਮੋਬਾਈਲ ਫੋਨ ਕਹਿ ਦਿੰਦੇ ਹਾਂ। ਠੀਕ ਹੈ, ਜਾਂ ਤਾਂ ਉਹਨੂੰ ਆਪਾਂ ਮੋਬਾਈਲ ਫੋਨ ਕਹਿ ਦਾਂਗੇ, ਜਾਂ ਆਪਾਂ ਉਹਨੂੰ ਕਹਿ ਦਾਂਗੇ ਕੈਮਰਾ ਫੋਨ, ਜਾਂ ਫਿਰ ਅੱਜ ਕੱਲ੍ਹ ਕਹਿ ਦਿੰਦੇ ਭਾਈ ਸਮਾਰਟਫੋਨ। ਠੀਕ ਹੈ, ਸਮਾਰਟਫੋਨ ਉਹਨਾਂ ਨੂੰ ਤਾਂ ਹੀ ਕਹਿੰਦੇ ਆ, ਉਹਦੇ ਵਿੱਚ ਆਪਾਂ ਕੋਈ ਵੀ ਵਰਕ ਕਰ ਸਕਦੇ ਹਾਂ, ਚਾਹੇ ਆਪਾਂ ਕੋਈ ਵੀਡੀਓ ਕਾਲ ਕਰ ਲਈਏ, ਆਡੀਓ ਕਾਲ ਕਰ ਲਈਏ, ਵੌਇਸ ਕਾਲ ਕਰ ਲਈਏ, ਕੋਈ ਡਾਊਨਲੋਡ ਕਰ ਲਈਏ, ਕੈਮਰੇ ਨਾਲ ਕੋਈ ਫੋਟੋ ਖਿੱਚ ਲਈਏ, ਹੈ ਨਾ, ਕੁਛ ਵੀ ਕਰ ਸਕਦੇ ਹਾਂ, ਐਵਰੀਥਿੰਗ ਇਜ਼ ਪੋਸੀਬਲ, ਹੈ ਨਾ। ਅੱਜ ਦੀ ਡੇਟ ਦੇ ਵਿੱਚ ਸਭ ਕੁਝ ਪੋਸੀਬਲ ਹੈ ਸਮਾਰਟਫੋਨ ਦੇ ਨਾਲ, ਤਾਂ ਰਾਈਟ ਹੈ, ਤਾਂ ਹੀ ਉਹਨਾਂ ਨੂੰ ਕੀ ਕਹਿੰਦੇ ਨੇ, ਸਮਾਰਟਫੋਨ ਕਹਿੰਦੇ ਨੇ। ਅਗਰ ਗੱਲ ਕਰੀਏ, ਕਹਿੰਦਾ ਇਟ ਇਜ਼ ਦੇ ਸੁਪੀਰੀਅਰ ਐਜ ਓਵਰ ਅਦਰ ਕਾਈਂਡਸ ਆਫ ਮੋਬਾਈਲ ਫੋਨ, ਤਾਂ ਸਭ ਤੋਂ ਉੱਪਰ ਅਗਰ ਗੱਲ ਕਰੀਏ ਤਾਂ ਸਮਾਰਟਫੋਨ ਆਉਂਦੇ। ਅਗਰ ਆਪਾਂ ਮੋਬਾਈਲ ਫੋਨ ਦੀ ਕੈਟਾਗਰੀ ਦੇ ਵਿੱਚ ਗੱਲ ਕਰੀਏ, ਹੁਣ ਮੋਬਾਈਲ ਫੋਨ ਦੇ ਵਿੱਚ ਤਾਂ ਕਾਫੀ ਚੀਜ਼ਾਂ ਆ ਜਾਂਦੀਆਂ, ਸੈੱਲ ਫੋਨ ਆ ਜਾਂਦੇ ਆ, ਪੀਡੀਏ ਆ ਜਾਂਦਾ ਹੈ, ਈ ਬੁੱਕ ਆ ਜਾਂਦੀ, ਈ ਬੁੱਕ ਰੀਡਰ ਆ ਜਾਂਦਾ ਹੈ, ਜਾਂ ਮੋਬਾਈਲ ਟੈਬਲੇਟ ਆ ਜਾਂਦੀ ਹੈ, ਤਾਂ ਰਾਈਟ ਹੈ। ਕਹਿੰਦਾ ਦੀਸ ਫੋਨ ਕੀ ਕਰਦੇ ਆ ਰਾਜੇ, ਕਹਿੰਦਾ ਇਹਦੇ ਵਿੱਚ ਕੀ ਹੁੰਦੀ ਹੈ, ਹਾਈ ਰੈਜੋਲੂਸ਼ਨ ਟੱਚ ਸਕਰੀਨ ਹੁੰਦੀ ਹੈ। ਹਾਈ ਰੈਜੋਲੂਸ਼ਨ ਦਾ ਮਤਲਬ ਹੁੰਦਾ, ਤੁਸੀਂ ਦੇਖਦੇ ਹੋ ਨਾ ਯੂਟਿਊਬ ਦੇ ਉੱਪਰ, ਕਹਿ ਦਿੰਦੇ ਹੋ ਤੁਸੀਂ ਵੀ ਐਚ ਡੀ ਵੀਡੀਓ ਦੇਖਣੀ ਆ, ਹਾਈ ਡੈਫੀਨੇਸ਼ਨ ਵੀਡੀਓ, ਜਿਹਦੀ ਕੀ ਕੁਆਲਿਟੀ ਕੀ ਹੁੰਦੀ ਹੈ, ਕਾਫੀ ਹਾਈ ਹੁੰਦੀ ਹੈ, ਮਤਲਬ ਕਿ ਐਜ਼ ਕੰਪੇਅਰ ਟੂ ਓਲਡਰ ਵੀਡੀਓਜ਼, ਪੁਰਾਣੀਆਂ ਵੀਡੀਓ ਦੇ ਅਕੋਰਡਿੰਗ ਅੱਜ ਕੱਲ੍ਹ ਤਾਂ ਬਹੁਤ ਹਾਈ ਕੁਆਲਿਟੀ ਮਿਲਦੀ ਹੈ। ਤਾਂ ਇਹਦੇ ਵਿੱਚ ਕੀ ਹੈ ਰਾਜੇ, ਆਪਾਂ ਨੂੰ ਕੀ ਮਿਲਦੀ ਹੈ, ਹਾਈ ਰੈਜੋਲੂਸ਼ਨ ਟੱਚ ਸਕਰੀਨ ਮਿਲ ਜਾਂਦੀ ਹੈ, ਵੈਬ ਬਰਾਊਜ਼ਰ ਮਿਲ ਜਾਂਦਾ ਹੈ। ਵੈਬ ਬਰਾਊਜ਼ਰ ਹੁੰਦਾ ਕੋਈ, ਮੰਨ ਲਓ ਆਪਾਂ ਕੋਈ ਵੈਬਸਾਈਟ ਨੂੰ ਅਸੈਸ ਕਰਨਾ, ਉਹਦੀ ਇਨਫੋਰਮੇਸ਼ਨ ਦੇਖਣੀ ਹੈ, ਜਿਵੇਂ ਮੰਨ ਲਓ ਮੈਂ ਕੋਈ ਲਿਖਤਾ ਇੱਥੇ www.facebook.com, ਤਾਂ ਆਪਾਂ ਅਗਰ ਮੋਬਾਈਲ ਤੇ ਐਪਲੀਕੇਸ਼ਨ ਵੀ ਯੂਜ਼ ਕਰ ਲੈਂਦੇ ਹਾਂ, ਅਗਰ ਬਰਾਊਜ਼ਰ ਤੇ ਖੋਲਣੀ ਹੈ ਤਾਂ ਬਰਾਊਜ਼ਰ ਤੇ ਵੀ ਖੋਲ ਸਕਦੇ ਹਾਂ। ਤਾਂ ਮੰਨ ਲਓ ਕੋਈ ਵੀ ਚੀਜ਼ ਆਪਾਂ ਕਰਨੀ ਆ ਰਾਜੇ, ਇਹਦੇ ਨਾਲ ਪੋਸੀਬਲ ਹੈ। ਇਹਦੇ ਵਿੱਚ ਕੀ ਆਪਾਂ ਕਹਿੰਦਾ ਡਾਟਾ ਅਸੈਸ ਕਰ ਸਕਦੇ ਹਾਂ ਯੂਜ਼ਿੰਗ ਵਾਈਫਾਈ ਐਂਡ ਹਾਈ ਸਪੀਡ ਸੈਲੂਲਰ ਬ੍ਰੋਡਬੈਂਡ, ਤਾਂ ਆਪਾਂ ਬ੍ਰੋਡਬੈਂਡ ਨਾਲ ਵੀ ਇਹਨੂੰ ਕਨੈਕਟ ਕਰ ਸਕਦੇ ਹਾਂ। ਇਹ ਸਾਰਾ ਕੁਝ ਕਿਹਦੇ ਵਿੱਚ ਪੋਸੀਬਲ ਹੈ, ਤੁਹਾਡੇ ਸਮਾਰਟਫੋਨ ਦੇ ਵਿੱਚ। ਤਾਂ ਸਮਾਰਟਫੋਨ ਦੇ ਵਿੱਚ ਬੇਸਿਕਲੀ ਆਹ ਲੈਣ ਯਾਦ ਰੱਖਣੀ ਹੈ, ਕਹਿੰਦਾ ਦਾ ਮੋਸਟ ਕਾਮਨ ਜਿਹੜੇ ਹੈਗੇ ਮੋਬਾਈਲ ਆਪਰੇਟਿੰਗ ਸਿਸਟਮ ਕਿਹੜੇ ਕਿਹੜੇ ਆ ਰਾਜੇ, ਯਾਦ ਰੱਖ ਲੈਣੇ ਆ। ਜਿਹੜਾ ਗੂਗਲ ਦਾ ਐਂਡਰਾਇਡ ਹੈ, ਕਈ ਵਾਰ ਪੁੱਛ ਲੈਂਦੇ ਆ ਜਿਹੜਾ ਐਂਡਰਾਇਡ ਹੈ ਕਿਹੜੀ ਕੰਪਨੀ ਦਾ, ਤੁਹਾਨੂੰ ਆਪਸ਼ਨਾਂ ਦਿੱਤੀਆਂ ਹੋਣਗੀਆਂ, ਏ ਦੇ ਵਿੱਚ ਗੂਗਲ, ਬੀ ਦੇ ਵਿੱਚ ਐਪਲ, ਸੀ ਦੇ ਵਿੱਚ ਬਲੈਕਬੇਰੀ, ਡੀ ਦੇ ਵਿੱਚ ਆਲ ਆਫ ਦਾ ਬਬ, ਜਾਂ ਕੁਛ ਨਨ ਆਫ ਦਾ ਬਬ ਦੇ ਦੇਣਗੇ। ਤੁਸੀਂ ਯਾਦ ਰੱਖਣਾ ਵੀ ਜਿਹੜਾ ਐਂਡਰਾਇਡ ਹੈ ਉਹ ਕਿਹਦਾ, ਗੂਗਲ ਦਾ ਹੈ। ਜੇ ਆਈਓਐਸ ਦੀ ਗੱਲ ਕਰੀਏ ਇਹ ਕਿਹੜੀ ਕੰਪਨੀ ਦਾ, ਐਪਲ ਦਾ, ਤੇ ਜੇ ਆਪਾਂ ਵਿੰਡੋ ਫੋਨ ਦੀ ਗੱਲ ਕਰੀਏ ਤਾਂ ਇਹ ਮਾਈਕਰੋਸਾਫਟ ਦੇ ਆਉਂਦੇ ਆ। ਤਾਂ ਰਾਈਟ ਹੈ, ਇਹ ਹੈਗੇ ਭਾਈ ਤੁਹਾਡੇ ਸਮਾਰਟਫੋਨ। ਆਹ ਤੁਹਾਡੇ ਸਾਹਮਣੇ ਪਿਆ ਐਪਲ, ਤੇ ਆਹ ਪਿਆ ਤੁਹਾਡਾ ਐਂਡਰਾਇਡ, ਤੇ ਆਹ ਬਲੈਕਬੇਰੀ। ਇਹ ਪਹਿਲਾਂ ਚੱਲੇ ਸੀ, ਅੱਜ ਕੱਲ੍ਹ ਘੱਟ ਚੱਲਦੇ ਆ ਬਲੈਕਬੇਰੀ ਵਗੈਰਾ। ਠੀਕ ਹੈ, ਇਹ ਸਾਰੇ ਸੀਗੇ ਤੁਹਾਡੇ ਸਮਾਰਟਫੋਨ। ਨੈਕਸਟ ਗੱਲ ਕਰਦੇ ਆ ਰਾਜੇ ਆਪਣੇ, ਆ ਗਿਆ ਅਗਲੀ ਕੈਟਾਗਰੀ ਦੇ ਵਿੱਚ, ਅਗਰ ਆਪਾਂ ਗੱਲ ਕਰੀਏ ਤਾਂ ਟੈਬਲੇਟ ਪੀਸੀ ਜਾਂ ਆਈਪੈਡ ਕਹਿ ਦਿੰਦੇ ਆ। ਕਾਫੀ ਆਪਦੇ ਟਾਈਮ ਤੇ ਇਹ ਵੀ ਬਹੁਤ ਮਸ਼ਹੂਰ ਹੋਏ ਸੀਗੇ, ਆਈਪੈਡ ਜਾਂ ਟੈਬਲੇਟ ਪੀਸੀ। ਟੈਬਲੇਟ ਪੀਸੀ ਦੇ ਵਿੱਚ ਕੀ ਸੀਗਾ, ਇਹਦੇ ਵਿੱਚ ਕੀ ਸੀਗਾ ਵੀ ਜਿਹੜੀ ਮੋਬਾਈਲ ਡਿਵਾਈਸ ਆ ਉਹਦੇ ਨਾਲ ਤਾਂ ਸਾਈਜ਼ ਕੀ ਸੀਗਾ ਇਹਦਾ, ਵੱਡਾ ਸੀਗਾ। ਠੀਕ ਹੈ, ਜਾਂ ਕੋਈ ਮੋਬਾਈਲ ਫੋਨ ਹੋ ਗਿਆ ਜਾਂ ਪੀਡੀਏ ਹੋ ਗਿਆ, ਉਹਦੇ ਨਾਲ ਤਾਂ ਇਹਦਾ ਕੀ ਹੋਊਗਾ, ਸਾਈਜ਼ ਵੱਡਾ ਹੋਊਗਾ, ਪਰ ਕੰਪਿਊਟਰ ਦੇ ਨਾਲ ਕੀ ਹੋਊਗਾ, ਸਾਈਜ਼ ਕੀ ਹੋਊਗਾ, ਛੋਟਾ ਹੋਊਗਾ। ਕੰਪਿਊਟਰ ਤੇ ਮੋਬਾਈਲ ਡਿਵਾਈਸ ਦੇ ਵਿਚਕਾਰ ਜਿਹੜੀ ਚੀਜ਼ ਲਾਈ ਕਰਦੀ ਸੀ ਸਾਈਜ਼ ਵਾਈਜ਼, ਉਹਨੂੰ ਕਹਿ ਦਿੰਦੇ ਆ ਰਾਜੇ ਟੈਬਲੇਟ ਪੀਸੀ ਜਾਂ ਆਈਪੈਡ ਕਹਿ ਦਿੰਦੇ ਆ। ਤਾਂ ਇਹਦੇ ਵਿੱਚ ਵੀ ਟੱਚ ਸਕਰੀਨ ਆਉਂਦੇ ਸੀਗੇ ਬੇਸਿਕਲੀ ਇਹ। ਠੀਕ ਹੈ, ਤਾਂ ਆਪਾਂ ਟੱਚ ਸਕਰੀਨ ਜਾਂ ਆਪਾਂ ਸਟਿਕ ਦੇ ਨਾਲ ਇਹਨੂੰ ਕੀ ਕਰਦੇ ਸੀਗੇ, ਆਪਰੇਟ ਕਰਦੇ ਸੀਗੇ। ਇਸ ਤੋਂ ਇਲਾਵਾ ਦੇਖੋ ਲਿਖਿਆ ਹੋਇਆ, ਕਹਿੰਦਾ ਦੇ ਆਰ ਆਫਟਨ ਕੰਟਰੋਲਡ ਬਾਏ ਦਾ ਪੈਨ ਔਰ ਬਾਏ ਦਾ ਟੱਚ। ਠੀਕ ਆ, ਜਾਂ ਆਪਾਂ ਟੱਚ ਨਾਲ ਕਰ ਸਕਦੇ ਸੀ, ਜਾਂ ਉਹਦੇ ਨਾਲ ਇੱਕ ਪੈਨ ਸਟਿਕ ਆਉਂਦੀ ਸੀਗੀ, ਆਪਾਂ ਉਹਦੇ ਨਾਲ ਵੀ ਇਹਨੂੰ ਆਪਰੇਟ ਕਰਦੇ ਸੀਗੇ। ਤਾਂ ਬੇਸਿਕਲੀ ਕਿਹਦੀ ਫਾਰਮ ਦੇ ਵਿੱਚ ਹੁੰਦੇ ਸੀਗੇ, ਸਲੇਟ ਦੀ ਫਾਰਮ ਦੇ ਵਿੱਚ। ਠੀਕ ਹੈ, ਸਲੇਟ ਹੁੰਦੀ ਹੈ ਨਾ, ਸਲੇਟ ਕੀ ਹੁੰਦੀ ਹੈ, ਆਪਣੀ ਰੈਕਟੈਂਗਲ ਫਾਰਮ ਦੇ ਵਿੱਚ ਹੁੰਦੀ ਹੈ। ਠੀਕ ਹੈ, ਤਾਂ ਉਵੇਂ ਹੁੰਦੇ ਸੀ ਰਾਜੇ, ਲਾਈਟ ਵੇਟਡ ਹੁੰਦੇ ਸੀਗੇ। ਐਗਜ਼ਾਮਪਲ ਇਹਨਾਂ ਦੀ ਹੁੰਦੀ, ਜਿਵੇਂ ਸਭ ਤੋਂ ਜ਼ਿਆਦਾ ਮਸ਼ਹੂਰ ਹੋਏ ਸੀਗੇ ਆਈਪੈਡ, ਜਾਂ ਫਿਰ ਗਲੈਕਸੀ ਦੀ ਟੈਬਲੇਟ ਮਸ਼ਹੂਰ ਹੋਈ ਸੀਗੀ, ਜਾਂ ਬਲੈਕਬੇਰੀ ਦੀ ਪਲੇਬੁੱਕ ਮਸ਼ਹੂਰ ਹੋਈ ਸੀਗੀ। ਤਾਂ ਆਈਪੈਡ ਸਭ ਤੋਂ ਜ਼ਿਆਦਾ ਮਸ਼ਹੂਰ ਹੋਏ ਸੀ, ਇਸ ਕਰਕੇ ਮੈਂ ਆਈਪੈਡ ਦੀ ਐਗਜ਼ਾਮਪਲ ਤੁਹਾਨੂੰ ਦੱਸਤੀ ਹੈ। ਬਾਕੀ ਤੁਹਾਨੂੰ ਮੈਂ ਸ਼ਕਲ ਵੀ ਦਿਖਾ ਦਿੰਦਾ ਇਹਨਾਂ ਦੀ ਇੱਕ ਵਾਰੀ। ਤਾਂ ਆਹ ਹੈਗੀ ਇਹਨਾਂ ਦੀ ਸ਼ਕਲ ਭਾਈ, ਤੁਸੀਂ ਦੇਖ ਸਕਦੇ ਹੋ, ਇਹਨੂੰ ਕਹਿ ਦਿੰਦੇ ਆ ਤੁਹਾਡਾ ਆਈਪੈਡ ਜਾਂ ਟੈਬਲੇਟ ਪੀਸੀ। ਤਾਂ ਬੇਸਿਕਲੀ ਇਹਨੂੰ ਆਪਾਂ ਅਗਰ ਮੰਨ ਕੇ ਚੱਲੀਏ ਕਿਹੜੀ ਕੈਟਾਗਰੀ 'ਚ ਆਉਂਦੇ ਨੇ, ਪੋਰਟੇਬਲ ਕੰਪਿਊਟਰ ਦੀ ਕੈਟਾਗਰੀ 'ਚ ਆਉਂਦੇ ਨੇ। ਤਾਂ ਬੇਸਿਕਲੀ ਸੇਮ ਫੰਕਸ਼ਨ ਵਰਕ ਕਰਦੇ ਨੇ ਐਜ਼ ਏ ਪੋਰਟੇਬਲ ਕੰਪਿਊਟਰ। ਜਿਵੇਂ ਪੋਰਟੇਬਲ ਕੰਪਿਊਟਰ, ਜਿਵੇਂ ਤੁਹਾਡਾ ਲੈਪਟਾਪ ਹੋ ਗਿਆ ਜਿਵੇਂ ਕੰਮ ਕਰਦਾ, ਉਵੇਂ ਇਹ ਕੰਮ ਕਰਦੇ ਆ। ਠੀਕ ਹੈ, ਤਾਂ ਇਹ ਵੀ ਅੱਜ ਕੱਲ੍ਹ ਘੱਟ ਚੱਲਦੇ ਆ। ਅੱਗੇ ਗੱਲ ਕਰ ਲਈਏ ਮਿਸਲੇਨੀਅਸ ਦੇ ਵਿੱਚ, ਗੱਲ ਕਰੀਏ ਤਾਂ ਰਾਜੇ ਈ ਰੀਡਰਸ, ਜਿਹੜੇ ਕਿ ਇੰਨੇ ਮਸ਼ਹੂਰ ਤਾਂ ਨਹੀਂ ਹੋਏ ਪਰ ਲਾਇਬ੍ਰੇਰੀ ਵਗੈਰਾ ਦੇ ਵਿੱਚ ਯੂਜ਼ ਕੀਤੇ ਜਾਂਦੇ, ਜਿੱਥੇ ਕਿ ਹਾਈ ਫਾਈ ਯੂਨੀਵਰਸਿਟੀਜ਼ ਹੋ ਗਈਆਂ। ਈ ਬੁੱਕ ਰੀਡਰ ਬੇਸਿਕਲੀ ਸੇਮ ਹੈ ਟੈਬਲੇਟ ਪੀਸੀ ਵਾਂਗੂ, ਕਹਿੰਦਾ ਸਿਮਿਲਰ ਹੈ ਕਾਹਦੇ ਵਾਂਗੂ,
ਜਿਹੜੀਆਂ ਕਿ ਤੁਸੀਂ ਆਨਲਾਈਨ ਪੜ੍ਹ ਸਕਦੇ ਹੋ। ਠੀਕ ਹੈ, ਤਾਂ ਇਹਦੇ ਵਿੱਚ ਜਿਹੜੀ ਮਸ਼ਹੂਰ ਹੋਈ ਹੈ ਰਾਜੇ, ਤੁਸੀਂ ਸ਼ਾਇਦ ਸੁਣਿਆ ਹੋਊਗਾ, ਇੰਡੀਆ ਦੇ ਵਿੱਚ ਵੀ ਚੱਲੀ ਸੀਗੀ, ਐਮਾਜ਼ੋਨ ਤੇ ਕਿੰਡਲੇ ਦੀ ਐਪ ਹੈ, ਮਤਲਬ ਕਿ ਟੈਬਲੇਟ ਹੈ ਜਿਹੜੀ ਕਿ ਛੋਟੇ ਬੱਚਿਆਂ ਵਾਸਤੇ ਵਰਤੀ ਜਾਂਦੀ ਹੈ, ਜਿਹਨੂੰ ਕਹਿ ਦਿੰਦੇ ਆ ਈ ਰੀਡਰ, ਜਿਹਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ ਰਾਜੇ, ਈਜ਼ਲੀ ਆਪਾਂ ਕਰ ਸਕਦੇ ਹਾਂ, ਈਜ਼ਲੀ ਆਪਾਂ ਬੁੱਕ ਰੀਡ ਕਰ ਸਕਦੇ ਹਾਂ ਐਜ਼ ਕੰਪੇਅਰ ਟੂ ਕੰਪਿਊਟਰ ਡਿਸਪਲੇ ਜਾਂ ਮੋਬਾਈਲ ਫੋਨ ਡਿਸਪਲੇ। ਤਾਂ ਬੇਸਿਕਲੀ ਇਹਦਾ ਕੰਮ ਕੀ ਸੀਗਾ, ਈ ਬੁੱਕਸ ਪੜ੍ਹਨ ਵਾਸਤੇ ਡਾਊਨਲੋਡ ਕਰਨ ਵਾਸਤੇ ਵਰਤੀ ਜਾਂਦੀ ਸੀ ਰਾਜੇ, ਇਹਨੂੰ ਕਹਿ ਦਿੰਦੇ ਆ ਈ ਰੀਡਰ ਕਹਿ ਦਿੰਦੇ ਆ। ਠੀਕ ਹੈ, ਇਹ ਬੇਸਿਕਲੀ ਸੇਮ ਸੀਗੀ ਟੈਬਲੇਟ ਪੀਸੀ ਵਾਂਗੂ। ਚਲੋ ਜੀ, ਹੁਣ ਗੱਲ ਕਰਦੇ ਹਾਂ ਮੇਨ ਚੀਜ਼ ਜਿਹੜੀ ਆਪਣੀ, ਜਿੱਥੋਂ ਕੁਐਸਚਨ ਪੁੱਛਿਆ ਜਾ ਸਕਦਾ ਹੈ ਜੇ ਐਗਜ਼ਾਮੀਨਰ ਢੰਗ ਦਾ ਹੋਇਆ, ਜੇ ਉਹਨੇ ਕੀ ਕਰਨਾ ਹੋਇਆ 101% ਲੈਵਲ ਪਾਉਣਾ ਹੋਇਆ ਤਾਂ ਉਹ ਪੁੱਛ ਸਕਦਾ ਇਹ ਚੀਜ਼। ਹੁਣ ਇਹ ਚੀਜ਼ ਯਾਦ ਰੱਖਣ ਦੀ ਜ਼ਰੂਰਤ ਨਹੀਂ ਹੈ, ਸਿਰਫ ਤੁਹਾਨੂੰ ਮੈਂ ਦਿਖਾਉਣ ਵਾਸਤੇ ਲਿਆਇਆ, ਜਿਹੜੀ ਆਹ ਚੀਜ਼ ਹੈ ਇਹ ਤੁਸੀਂ ਇਹਨੂੰ ਯਾਦ ਨਹੀਂ ਰੱਖਣਾ। ਇਹ ਕੀ ਹੈ ਰਾਜੇ, ਇੱਕ ਪੇਟੈਂਟ ਹੈ, ਪੇਟੈਂਟ ਹੁੰਦਾ ਇੱਕ ਮਾਡਲ। ਹੁਣ ਮੰਨ ਲਓ ਕੋਈ ਵੀ ਗੱਡੀ ਤਿਆਰ ਹੁੰਦੀ ਹੈ ਆਟੋਮੋਬਾਈਲ ਦੇ ਵਿੱਚ, ਪਹਿਲਾਂ ਉਹਦਾ ਡਿਜ਼ਾਈਨ ਤਿਆਰ ਹੁੰਦਾ ਵੀ ਉਹ ਕਿਵੇਂ ਦੀ ਦਿਖੂਗੀ, ਉਹਦੀ ਦਿੱਖ ਕਿਵੇਂ ਦੀ ਹੋਊਗੀ, ਹੈ ਨਾ, ਤੇ ਕਿੰਨੇ ਵੱਡੇ ਵੱਡੇ ਟਾਇਰ ਹੋਣਗੇ, ਕਿੰਨੇ ਇੰਚ ਦੇ ਟਾਇਰ ਹੋਣਗੇ, ਕਿੰਨਾ ਉਹਦਾ ਰੇਡੀਅਸ ਹੋਊਗਾ, ਮਤਲਬ ਕਿ ਸਾਰਾ ਸਿਸਟਮ ਉਹਦਾ ਇੰਟਰਨਲੀ ਉਹਨੂੰ ਡਿਜ਼ਾਈਨ ਕੀਤਾ ਜਾਂਦਾ ਹੈ। ਉਵੇਂ ਰਾਜੇ ਜਿਹੜਾ ਮੋਬਾਈਲ ਫੋਨ ਬਣੇ ਸੀਗੇ, ਸਭ ਤੋਂ ਪਹਿਲਾਂ ਸੈਲੂਲਰ ਫੋਨ ਦੇ ਵਿੱਚ ਆਏ ਸੀਗੇ, ਤਾਂ ਇਹਦਾ ਜਿਹੜਾ ਪੇਟੈਂਟ ਹੈਗਾ ਰਾਜੇ, ਜਿਨ੍ਹਾਂ ਨੇ ਤਿਆਰ ਕੀਤਾ ਸੀਗਾ, ਉਹ ਹੈਗੇ ਆ ਬੰਦੇ ਹੈਗੇ ਆ ਮਾਰਟਨ ਕੂਪਰ, ਮੋਟਰੋਲਾ ਦੇ ਕੀ ਰਹੇ ਆ, ਇਹ ਮੋਟਰੋਲਾ ਕੰਪਨੀ ਦੇ ਇਹ ਕੀ ਆ, ਮਤਲਬ ਕਿ ਉਹ ਰਹੇ ਆ ਹੈੱਡ ਹੁੰਦੇ ਜਿਵੇਂ। ਤਾਂ 1973 ਦੇ ਵਿੱਚ ਇਹਨਾਂ ਨੇ ਇੱਕ ਮਾਡਲ ਤਿਆਰ ਕੀਤਾ ਸੀਗਾ, ਇੱਕ ਥਿਊਰੀ ਦਿੱਤੀ ਸੀਗੀ ਕਿ ਆਪਾਂ ਕੀ ਕਰ ਸਕਦੇ ਹਾਂ, ਕਹਿੰਦਾ ਜਿਹੜਾ ਐਗਜ਼ਿਸਟਿੰਗ ਟੈਲੀਫੋਨ ਸਿਸਟਮ ਹੈ ਨਾ, ਟੈਲੀਫੋਨ ਸਿਸਟਮ ਤਾਂ ਪਹਿਲਾਂ ਆ ਗਿਆ ਸੀਗਾ, ਮੋਬਾਈਲ ਫੋਨ ਤਾਂ ਬਾਅਦ 'ਚ ਆਏ, ਕਹਿੰਦੇ ਵੀ ਐਗਜ਼ਿਸਟਿੰਗ ਟੈਲੀਫੋਨ ਸਿਸਟਮ ਨੂੰ ਯੂਜ਼ ਕਰਕੇ ਆਪਾਂ ਕੀ ਕਰ ਸਕਦੇ ਹਾਂ, ਇੱਕ ਨਵਾਂ ਸਿਸਟਮ, ਇੱਕ ਨਵਾਂ ਨੈਟਵਰਕ ਤਿਆਰ ਕਰ ਸਕਦੇ ਹਾਂ, ਜਿਹਨੂੰ ਕਹਿ ਦਿੰਦੇ ਆ ਸੈਲੂਲਰ ਫੋਨ ਨੈਟਵਰਕ, ਜਾਂ ਜਿਹਨੂੰ ਕਹਿ ਦਾਂਗੇ ਮੋਬਾਈਲ ਫੋਨ ਨੈਟਵਰਕ। ਬਸ ਤੁਸੀਂ ਯਾਦ ਕੀ ਕਰਨਾ ਉਹ ਮੈਂ ਤੁਹਾਨੂੰ ਅੱਗੇ ਦੱਸੂਗਾ, ਇਹ ਤੁਹਾਨੂੰ ਸਮਝਾਉਣ ਵਾਸਤੇ ਲਿਖਿਆ। ਫੋਟੋ ਕਾਹਦੇ ਬਾਰੇ ਆ, ਕਹਿੰਦਾ ਮਾਰਟਿਨ ਕੂਪਰਸ ਦਾ ਕੀ ਹੈ, ਓਰਿਜਨਲ ਰੇਡੀਓ ਟੈਲੀਫੋਨ ਸਿਸਟਮ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਸੈੱਲ ਫੋਨ ਸਿਸਟਮ ਕਹਿ ਦਿੰਦੇ ਹਾਂ। ਤਾਂ ਇਹ ਡਿਜ਼ਾਈਨ ਕਹਿੰਦਾ ਸਬਮਿਟ ਕੀਤਾ ਸੀ ਉਹਨਾਂ ਨੇ ਪੇਟੈਂਟ ਦੇ ਰੂਪ ਦੇ ਵਿੱਚ 1973 ਦੇ ਵਿੱਚ। ਠੀਕ ਹੈ, ਉਹਨਾਂ ਨੇ ਕੀ ਕੀਤਾ ਸੀਗਾ, ਪੁਰਾਣੇ ਟੈਲੀਫੋਨ ਸਿਸਟਮ ਤੋਂ ਇੱਕ ਨਵਾਂ ਟੈਲੀਫੋਨ ਸਿਸਟਮ ਤਿਆਰ ਕੀਤਾ ਸੀ, ਜਿਹਨੂੰ ਕਹਿ ਦਿੰਦੇ ਆ ਮੋਬਾਈਲ ਫੋਨ ਸਿਸਟਮ। ਤਾਂ ਰਾਈਟ ਹੈ, ਇੱਥੋਂ ਬਸ ਪਰਸਨ ਦਾ ਨਾਮ ਇੰਪੋਰਟੈਂਟ ਰਹੂਗਾ, ਤੇ ਡੇਟ 1973 ਦੇ ਵਿੱਚ ਉਹਨਾਂ ਨੇ ਕੀ ਦਿੱਤੀ ਸੀਗੀ, ਥਿਊਰੀ ਦਿੱਤੀ ਸੀਗੀ ਮੋਬਾਈਲ ਫੋਨ ਦੀ, ਸੈੱਲ ਫੋਨ ਦੀ। ਹੁਣ ਪੜ੍ਹਦੇ ਹਾਂ ਆਪਾਂ, ਅੱਗੇ ਪੜ੍ਹਦੇ ਹਾਂ, ਸਭ ਤੋਂ ਇੰਪੋਰਟੈਂਟ ਚੀਜ਼ ਇਹੀ ਹੈ, ਆਪਾਂ ਪੜ੍ਹਦੇ ਹਾਂ ਵੀ ਹਿਸਟਰੀ ਆਫ ਮੋਬਾਈਲ ਫੋਨ। ਕਹਿੰਦਾ ਵੀ ਹਿਸਟਰੀ ਮੋਬਾਈਲ ਫੋਨ ਦੀ ਪੜ੍ਹਦੇ ਹਾਂ, ਸਭ ਤੋਂ ਕਹਿੰਦਾ ਜਿਹੜਾ ਪਹਿਲਾਂ ਮੋਬਾਈਲ ਫੋਨ ਸੀਗੇ ਇਦਾਂ ਦੇ ਨਹੀਂ ਸੀਗੇ ਜਿੱਦਾਂ ਦੇ ਆਪਾਂ ਨੂੰ ਅੱਜ ਕੱਲ੍ਹ ਦਿਖਦੇ ਆ। ਠੀਕ ਹੈ, ਬੇਸਿਕਲੀ ਅਗਰ ਆਪਾਂ ਮੰਨ ਕੇ ਚੱਲੀਏ ਜਿਹੜੇ ਮੋਬਾਈਲ ਫੋਨ ਆ ਰਾਜੇ, ਉਹ ਟੂ ਵੇ ਕੀ ਆ, ਰੇਡੀਓ ਵੇਵ ਯੂਜ਼ ਕਰਦੇ ਆ। ਟੂ ਵੇ ਰੇਡੀਓ ਵੇਵਸ ਕਿਵੇਂ ਯੂਜ਼ ਕਰਦੇ ਆ, ਤੁਹਾਨੂੰ ਮੈਂ ਅੱਗੇ ਜਾ ਕੇ ਵਰਕਿੰਗ ਦੇ ਵਿੱਚ ਕਰਾਊਂਗਾ। ਬੇਸਿਕਲੀ ਕਹਿੰਦਾ ਵੀ ਦੇ ਵਾਰ ਟੂ ਵੇ ਰੇਡੀਓ ਦੈਟ ਅਲਾਊਡ ਪੀਪਲ ਲਾਈਕ ਟੈਕਸੀ ਡਰਾਈਵਰ ਐਂਡ ਦਾ ਐਮਰਜੈਂਸੀ ਸਰਵਿਸਿਸ ਟੂ ਕਮਿਊਨੀਕੇਟ। ਪਹਿਲਾਂ ਕੀ ਹੁੰਦਾ ਸੀ ਰਾਜੇ, ਜਦੋਂ ਮੋਬਾਈਲ ਫੋਨ ਨਹੀਂ ਆਏ ਸੀਗੇ, ਬਾਹਰਲੇ ਦੇਸ਼ਾਂ ਚਲੇ ਜਾਓ ਤੁਸੀਂ, ਹੈ ਨਾ, ਫੋਰਨਰ ਦੇ ਵਿੱਚ ਚਲੇ ਜਾਓ, ਫੋਰਨ ਕੰਟਰੀ ਦੇ ਵਿੱਚ ਚਲੇ ਜਾਓ, ਉੱਥੇ ਕੀ ਟੈਕਸੀਜ਼ ਵਗੈਰਾ ਯੂਜ਼ ਹੁੰਦੀਆਂ, ਤਾਂ ਉੱਥੇ ਕੀ ਹੈ ਟੈਕਸੀ ਦੇ ਵਿੱਚ ਕੀ ਕਰਦੇ ਨੇ, ਉਹ ਕਮਿਊਨੀਕੇਟ ਕਰਦੇ ਨੇ ਟੈਕਸੀ ਡਰਾਈਵਰ ਨੂੰ, ਟੈਕਸੀ ਉਹਨਾਂ ਕੋਲ ਪਹੁੰਚ ਜਾਂਦੀ ਹੈ, ਜਿਵੇਂ ਅੱਜ ਕੱਲ੍ਹ ਤੁਸੀਂ ਓਲੇ ਵਗੈਰਾ, ਹੈ ਨਾ, ਬੁੱਕ ਕਰਦੇ ਹੋ ਐਪ ਦੇ ਥਰੂ। ਤਾਂ ਆਪਣੇ ਤਾਂ ਅੱਜ ਕੱਲ੍ਹ ਹੁਣ ਸਿਸਟਮ ਆਇਆ, ਤਾਂ ਉੱਥੇ ਬਾਹਰਲੇ ਕੰਟਰੀ ਦੇ ਵਿੱਚ ਤਾਂ ਕਾਫੀ ਦੇਰ ਪਹਿਲਾਂ ਆ ਗਿਆ ਸੀਗਾ, ਤਾਂ ਫਿਲਹਾਲ ਪਹਿਲਾਂ ਉੱਥੇ ਯੂਜ਼ ਕੀਤਾ ਜਾਂਦਾ ਸੀ ਇਹ ਚੀਜ਼, ਉੱਥੋਂ ਇੱਕ ਆਈਡੀਆ ਲੈ ਕੇ ਅੱਗੇ ਇਨਵੈਂਟ ਕੀਤਾ ਗਿਆ। ਮੇਨ ਚੀਜ਼ ਜਿਹੜੀ ਪੇਪਰ ਵਾਸਤੇ ਯਾਦ ਰੱਖਣੀ ਹੈ ਰਾਜੇ, ਕਿਹੜੀ ਕੰਪਨੀ ਦੇ ਵਿੱਚ ਕੰਮ ਕਰਦੇ ਸੀਗੇ, ਉਹ ਮੋਟਰੋਲਾ ਦੇ ਵਿੱਚ। ਤਾਂ ਡੇਟ ਯਾਦ ਰੱਖਣੀ ਹੈ, 3 April ਵੀ ਨਾਲ ਯਾਦ ਰੱਖਣੀ ਹੈ, ਇਕੱਲਾ 1973 ਨਹੀਂ ਯਾਦ ਰੱਖਣਾ, ਕਿਉਂਕਿ ਐਗਜ਼ਾਮੀਨਰ ਬੜਾ ਚਲਾਕ ਹੈ, ਉੱਥੇ 3 April ਪਾ ਦੂਗਾ, ਅਗਸਤ ਪਾ ਦੂਗਾ, ਮਈ ਪਾ ਦੂਗਾ, ਜੂਨ ਪਾ ਦੂਗਾ, ਤੁਸੀਂ April ਵੀ ਯਾਦ ਰੱਖਣਾ। 3 April 1973 ਨੂੰ ਕਦੋਂ ਹੋਇਆ ਸੀਗਾ, ਪਹਿਲਾਂ ਕਹਿੰਦਾ ਪ੍ਰੋਡਿਊਸ ਕੀਤਾ ਗਿਆ ਸੀ ਤੁਹਾਡਾ ਹੈਂਡ ਹੈਲਡ ਮੋਬਾਈਲ ਫੋਨ, 3 April 1973 ਨੂੰ। ਕਿਹਨਾਂ ਨੇ ਕੀਤਾ ਸੀਗਾ ਰਾਜੇ, ਥਿਊਰੀ ਕਿਹਨਾਂ ਦਿੱਤੀ ਸੀਗੀ, ਮਾਰਟਨ ਕੂਪਰ ਜੀ ਨੇ ਦਿੱਤੀ ਸੀਗੀ। ਰਾਈਟ ਹੈ, ਇਹ ਵੀ ਯਾਦ ਰੱਖਣਾ, ਜਿਹਨਾਂ ਨੂੰ ਫਾਦਰ ਆਫ ਸੈੱਲ ਫੋਨ ਕਿਹਾ ਜਾਂਦਾ। ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ ਜਿਹੜੇ ਕਹਿੰਦਾ ਵੀ ਅਰਲੀ ਜਿਹੜੇ ਮੋਬਾਈਲ ਫੋਨ ਸੀਗੇ ਰਾਜੇ, ਉਹ ਕੀ ਕਰਦੇ ਸੀਗੇ, 0G ਮੋਬਾਈਲ ਫੋਨ ਹੈ। ਤਾਂ ਅੱਗੇ ਜਾ ਕੇ ਤੁਹਾਨੂੰ ਮੈਂ ਪੜ੍ਹਾਊਂਗਾ ਉਹਦੀਆਂ ਜਨਰੇਸ਼ਨ ਵੀ ਪੜ੍ਹਾਊਂਗਾ ਮੋਬਾਈਲ ਫੋਨ ਦੀਆਂ, 0, 1, 2, 3, 4, 5। ਅੱਜ ਕੱਲ੍ਹ 4G ਚੱਲ ਰਿਹਾ, ਵੈਸੇ 5G ਬਾਹਰਲੀ ਕੰਟਰੀਆਂ ਦੇ ਵਿੱਚ ਲਾਂਚ ਹੋ ਗਿਆ। ਤਾਂ ਜਿਹੜੇ ਪੁਰਾਣੇ ਸੈੱਲ ਫੋਨ ਸੀਗੇ ਬੇਸਿਕਲੀ ਉਹ ਕਿਹੜੀ ਕੈਟਾਗਰੀ ਦੇ ਅੰਦਰ ਆਉਂਦੇ ਸੀਗੇ ਰਾਜੇ, ਉਹ 0 generation ਦੇ ਅੰਦਰ ਆਉਂਦੇ ਸੀ, ਜਿਹਦੇ ਵਿੱਚ ਸਿਰਫ ਕਾਲ ਪੋਸੀਬਲ ਸੀਗੀ, SMS ਵੀ ਨਹੀਂ ਕਰ ਸਕਦੇ ਸੀਗੇ ਆਪਾਂ, ਤੇ ਮਲਟੀਮੀਡੀਆ ਮੈਸੇਜ ਵੀ ਨਹੀਂ ਕਰ ਸਕਦੇ ਸੀਗੇ। ਪਰ ਅੱਜ ਕੱਲ੍ਹ ਅਗਰ ਆਪਾਂ ਗੱਲ ਕਰੀਏ ਤਾਂ ਪਹਿਲਾਂ 3G ਸਭ ਤੋਂ ਜ਼ਿਆਦਾ ਕੀ ਹੋਇਆ ਸੀ, ਮਸ਼ਹੂਰ ਹੋਇਆ ਸੀ, ਅੱਜ ਕੱਲ੍ਹ 4G ਚੱਲ ਰਿਹਾ, ਤਾਂ ਹੁਣ ਕੀ ਆ ਰਿਹਾ, ਨੈਕਸਟ 5G ਆ ਰਿਹਾ, ਤਾਂ ਕਈ ਕੰਟਰੀਆਂ ਦੇ ਵਿੱਚ ਤਾਂ ਲਾਂਚ ਵੀ ਹੋ ਗਿਆ, ਤਾਂ ਆਪਾਂ ਥੋੜ੍ਹੇ ਜਿਹੇ ਲੇਟ ਲਤੀਫ ਆਪਣੇ ਵੀ ਆ ਜਾਊਗਾ ਆਉਣ ਵਾਲੇ ਟਾਈਮ ਦੇ ਵਿੱਚ। ਰਾਈਟ ਹੈ,
हुण थोड़ियां जिहियां गल्लां होर हैगियां जिहड़ियां कि पुछियां तां नहीं जाणियां पेपर दे विच, पर मैं तुहाडे नाल शेयर कर रहा क्योंकि कई बार बच्चों नूं हुंदा कि आह चीज़ ना रह जाए आह चीज़ ना रह जाए सरके मैं ऐड करतीयां पर पुछियां नहीं जाणगियां। मेरे हिसाब नाल नहीं पुछियां जाणगियां क्योंकि इन्ना डीपली नहीं पुछा जाऊगा पटवारी दे विच, फिर भी तुहाडे नाल मैं शेयर कर रहा। राजे सब तो पहला कहिंदा 90-26 90-26 दे विच की होया सी, कहिंदा फस्ट की कीता गया सी, कहिंदा सक्सैसफुल मोबाइल टैलीफोन टेलीफोनी सर्विस वाज ऑफर टू द फर्स्ट क्लास पैसेंजर दैट रूट बिटवीन बर्लिन एंड हमबर्ग। तो कहिंदा भी जिहड़ी 1926 दे विच पहली जिहड़ी मोबाइल की सर्विस दित्ती गई सी किनू, फस्ट क्लास पैसेंजर नू ट्रेन दे विच, वो ट्रेन कित्थे दौड़दी सीगी, बर्लिन ते हमबर्ग दे विच दौड़दी सीगी। चलो ये तो गल हैगी भी पहली मोबाइल जिहड़ी सर्विस दित्ती गई सी टेलीफोनी टेलीफोन दे थ्रू वो कदों दित्ती गई सीगी 1926 दे विच, पुछया नहीं जाऊगा, याद रखना तुसी रख भी सकते हो। अगे गल करदे आ 1946 दे विच की होया सीगा, कहिंदा फस्ट कॉल वर मेड ऑन ए कार। तां वैसे तां तुहानूं तुसी गूगल ते सर्च करोगे तुहानूं अलग अलग डेट्स मिल जाणगियां, पर फस्ट कॉल दी अगर आपां गल करिए तां फस्ट कॉल ए अपनी कार दी गल कर रहा है, जे आपां मोबाइल फोन दी गल करांगे वह अलग है जिहड़ा कि पेपर दे विच पुछया जा सकदा है, वो मैं तुहानूं अगे जाके करवाउणा। एक कार की गल कर रहा जिहड़ा कार दे उपर रेडियो टैलीफोन लगा हुंदा ना उहदी गल कर रहा है। पहला की है डायरैक्ट फोन नहीं आए, हौली हौली डिवेलप होए, ठीक है 1973 दे विच आए, हजे तां 1946 चल रहा है। तो पहला उन्होंने एक सिस्टम बनाया सी राजे 40 किलो का सीगा, वो घट्टो घट 40 केजी का की सीगा इदां दा, हुण मैं फोटो जान के नहीं पाई इत्थे, ऐ लोहे का सीगा, उहदे नाल की हुंदा सी इक टैलीफोन दी इदां लगा हुंदा सीगा, ठीक है इहदे नाल वायर अटैच सीगी, तो वह टैक्सी के उपर हों। तो यह 1946 के पहली कॉल की गई कि द्वारा कार रेडियो टैलीफोन द्वारा की गई कि शागो के, ठीक है जी 1946 के राइट है। नैक्सट गल करते हम आप 1956 के होया कहिंदा फस्ट ऑटोमैटिड मोबाइल फोन सिस्टम फॉर प्राइवेट व्हीकल लॉन्च इन स्वीडन। तो पहला 1956 दे विच की होया एक प्राइवेट मोबाइल फोन सिस्टम दिता गया, तुहानू पता पहला पब्लिक मोबाइल फोन सिस्टम होंदे सीगे, वह बूथ वगैरह बने होंदे जिन्हों आपां इंडिया विच कह दिंदे आ एसटीडी कह दिंदे आ आईएसडी कह दिंदे सीगे, है ना। तो वह मतलब कि फॉरन कंट्री दे विच पहला की हुंदा सीगा पब्लिक मोबाइल फोन बूथ हुंदे सीगे। तो यह पहला जिहड़ा सिस्टम सीगा प्राइवेट लॉन्च किया गया कादे वास्ते, व्हीकल वास्ते, कदों स्वीडन दे विच, कदों 1956 दे विच। तो यह की सीगा राजे कहिंदा एक डिवाइस सी जी इंस्टॉल की गई सी कार के उपर यूजिंग वैक्यूम ट्यूब, तो जिहदा भार की सीगा लगभग 40 किलो, तुहानू मैं दस के हटिया उहदा भार कितना सीगा 40 किलो सीगा। चलो इत्थों तक तो सीगियां मेरे हिसाब नाल नहीं पुछया जाना, पर जो पुछया जाऊगा तुहाडे सामने मैं हाईलाइट करता और 101% पुछया जा सकता पेपर के, वह की पुछया जाऊगा भाई मोबाइल फोन का पिता कौन है, डॉक्टर मार्टिन कूपर ये जनरल मैनेजर सीगे कित्थे मोटरोला दे विच, मोटरोला कम्युनीकेशन सिस्टम, ठीक है उत्थे इन्होंने की किया राजे फस्ट पब्लिक मोबाइल फोन कॉल की सी जिहदा वेट किन्ना सीगा 1.1 किलो, ठीक है। तो यह 1973 दे विच तुहाडे लॉन्च होया सीगा डॉक्टर मार्टिन कूपर जी द्वारा, तो उहदा वेट किन्ना सीगा 1.1 केजी। अगे आपां गल करदे आ कॉल की, कॉल की सी भाई मार्टिन कूपर जी ने, सब तो पहली कॉल अगर आपां सैलफोन दे विच देखा जाए तो किने की सी, मार्टिन कूपर जी ने की सी 40 साल पहला, 40 साल पहले उन्होंने कॉल की सी, कॉल किनू की सी ये भी इंपोर्टेंट है, कहिंदा द फॉर्मर मोटरोला वाइस प्रेजिडेंट एंड डिविजन मैनेजर कौन, डॉक्टर मार्टिन कूपर, उन्होंने की किया कहिंदा कॉल ऑन द कंपनीज डायनाटेक फोन, डायनाटेक फोन का नाम है राजे, कहिंदा वाइल स्टैंडिंग इन द फ्रंट ऑफ द न्यूयॉर्क हिल्टन ऑन द 6th Avenue, मतलब वह जगह का नाम दस रहे जिथे उन्होंने फस्ट कॉल की, चलो जगह भी नहीं पूछी जाऊगी। तो कॉल की किनू, इन्होंने की हैड ऑफ द रिसर्चर एट बैल लैब्स, बैल लैब्स भी की है राजे एक जिथे काफ़ी चीज़ा डिवेलप हुई थोड़ी सी लैंगुएज होगी सी प्लस प्लस होगी, यह भी वधिया कंपनी है वधिया लैब है। तो उन्होंने जोड़ा सीईओ है उन्होंने कॉल की इन्होंने, तो वह भी की कर रहे थे सैलफोन के उपर वर्क कर रहे थे, उन्होंने हजे सक्सैस उन्होंने सक्सैस हजे नहीं मिली सी, इन्होंने पहला कर लिया, ए कह लो कि उन्होंने चलाने वास्ते कॉल की, भाई असी तो देखो बंझ घटता तेरे तो पहला, तेरे तो पहला असं की कर लिया सैलफोन बना लिया तो तेन कॉल भी करती, ठीक है। तो उन्होंने कॉल की सी फोन के उपर, हूँ यही कि उन्होंने सैल के उपर कॉल की सी क्योंकि फोन सिस्टम तो पुराने है पहला, तो इन्होंने सैल तो कॉल की कितने उन्होंने फोन सिस्टम के उपर,
ਇਹ ਦੱਸਣ ਵਾਸਤੇ ਵੀ ਅਸੀਂ ਕੀ ਕਰ ਲਿਆ ਸਕਸੈਸਫੁਲੀ ਬਣਾ ਲਿਆ ਸੈੱਲ ਫੋਨ। ਤਾਂ ਦੇਖੋ ਕਹਾਣੀ ਮੈਂ ਤੁਹਾਨੂੰ ਤਾਂ ਦੱਸੀ ਹੈ, ਕਹਾਣੀ ਦੇ ਥਰੂ ਤੁਹਾਨੂੰ ਯਾਦ ਹੋ ਜੂਗਾ, ਅਦਰਵਾਈਜ਼ ਤੁਹਾਨੂੰ ਯਾਦ ਨਹੀਂ ਰਹਿਣਾ, ਮੈਨੂੰ ਪੱਕਾ ਪਤਾ ਹੈ। ਤਾਂ ਤੁਸੀਂ ਯਾਦ ਬਸ ਇਹੀ ਰੱਖਣਾ ਵੀ ਕਾਲ ਕਿਹਨੇ ਕੀਤੀ ਸੀ, ਮਾਰਟਿਨ ਕੂਪਰ ਨੇ ਕਿਹਨੂੰ ਕੀਤੀ ਸੀਗੀ, ਹੈੱਡ ਆਫ ਦਾ ਰਿਸਰਚਰ ਐਟ ਦਾ ਬੈਲ ਲੈਬਸ, ਠੀਕ ਹੈ ਜੀ, ਕੀਤੀ ਕਿਤੇ ਸੀਗੀ ਨਿਊਯਾਰਕ ਦੇ ਵਿੱਚ। ਤਾਂ ਯਾਦ ਰੱਖਣਾ ਇਹ ਵੀ ਰੱਖ ਸਕਦੇ ਹੋ, ਰਾਈਟ ਹੈ। ਇਹ 101% ਲੈਵਲ ਹੈ ਜਿਹੜਾ ਮੈਂ ਕਰਵਾ ਰਿਹਾ, ਇਸ ਤੋਂ ਬਾਹਰ ਨਹੀਂ ਪੁੱਛਿਆ ਜਾਊਗਾ, ਇਹ ਮੇਰੀ ਗਰੰਟੀ ਹੈ। ਅੱਗੇ ਆਪਾਂ ਚੱਲਦੇ ਹਾਂ ਕਿ 1987 ਦੇ ਵਿੱਚ ਕੀ ਹੋਇਆ। ਵੈਸੇ ਤਾਂ ਬਹੁਤ ਕੁਛ ਹੋਇਆ, ਇਹਦੇ ਵਿੱਚ ਜਿਹੜਾ GSM ਜਿਹਨੂੰ ਕਹਿ ਦਿੰਦੇ ਆ ਗਲੋਬਲ ਸਿਸਟਮ ਫੋਰ ਮੋਬਾਈਲ ਕੰਪਿਊਟਿੰਗ, ਇਹਨੂੰ ਅਪਰੂਵਡ ਕਰ ਦਿੱਤਾ ਗਿਆ। ਤਾਂ ਇਹਦੇ ਨਾਲ ਬਹੁਤ ਵੱਡੀ ਚੇਂਜ ਆਈ ਮੋਬਾਈਲ ਫੋਨ ਦੀ ਦੁਨੀਆ ਦੇ ਵਿੱਚ, ਜਦੋਂ GSM ਆ ਗਿਆ, ਠੀਕ ਹੈ ਜੀ। ਤਾਂ 1992 ਇਹ ਵੀ ਇੰਪੋਰਟੈਂਟ ਹੈ, ਇਹ ਤਾਂ ਮੈਂ ਰੈਡ ਕੀਤਾ ਕਿਉਂਕਿ ਉਦੋਂ ਵਰਲਡਸ ਫਸਟ ਐਵਰ SMS ਸ਼ਾਰਟ ਮੈਸੇਜ ਸਰਵਿਸਿਸ ਸੈਂਡ ਕੀਤਾ ਗਿਆ, ਠੀਕ ਹੈ। ਕਿਹਨੇ ਕੀਤਾ, UK ਦਾ ਸੀਗਾ ਇੱਕ ਨੀਲ, ਉਹਨੇ ਕੀਤਾ ਸੀ, ਉਹਦੀ ਏਜ ਸੀਗੀ ਭਾਈ 22, ਉਹਨੇ ਡਿਵੈਲਪ ਕੀਤਾ ਸੀ ਰਾਜੇ, ਤੇ ਉਹਨੇ ਜਿਹੜਾ ਪਹਿਲਾ ਮੈਸੇਜ ਵੋਡਾਫੋਨ ਦੇ ਵਿੱਚ ਕੰਮ ਕਰਦਾ ਸੀਗਾ, ਉਹਨੇ ਜਿਹੜਾ ਪਹਿਲਾ ਮੈਸੇਜ ਸੈਂਡ ਕੀਤਾ ਸੀ ਕੀ ਕੀਤਾ ਸੀਗਾ, ਮੈਰੀ ਕ੍ਰਿਸਮਿਸ। ਇਹ ਵੀ ਪੁੱਛਿਆ ਗਿਆ ਇੱਕ ਵਾਰੀ ਪੇਪਰ ਦੇ ਵਿੱਚ, ਪੰਜਾਬ ਤਾਂ ਨਹੀਂ ਪੁੱਛਿਆ ਗਿਆ, ਸ਼ਾਇਦ SSC ਦੇ ਵਿੱਚ ਪੁੱਛਿਆ ਗਿਆ ਸੀ ਕਿ ਦੁਨੀਆ ਦੇ ਵਿੱਚ ਜਦੋਂ ਪਹਿਲਾ ਮੈਸੇਜ ਸੈਂਡ ਹੋਇਆ ਤਾਂ ਉਹਦਾ ਟੈਕਸਟ ਕੀ ਸੀਗਾ, ਹੈਲੋ ਸੀਗਾ, ਮੈਰੀ ਕ੍ਰਿਸਮਿਸ ਸੀਗਾ, ਆਈ ਲਵ ਯੂ ਸੀਗਾ, ਇੱਦਾਂ ਦੀ ਆਪਸ਼ਨ ਪਾਈ ਹੋਈ ਹੈ, ਤੁਹਾਡੇ ਸਾਹਮਣੇ ਮੈਂ MCQ ਲੈ ਕੇ ਵੀ ਆਊਂਗਾ। ਤਾਂ ਉੱਥੇ ਮੈਰੀ ਕ੍ਰਿਸਮਿਸ ਸੀਗਾ, ਉਹਨੇ ਸੈਂਡ ਕੀਤਾ ਸੀ ਆਪਣੇ ਦੋਸਤ ਨੂੰ ਜਿਹੜਾ ਕਿ ਇੰਜੋਏ ਕਰ ਰਿਹਾ ਸੀਗਾ ਆਫਿਸ ਦੀ ਪਾਰਟੀ, ਕ੍ਰਿਸਮਿਸ ਪਾਰਟੀ। ਤਾਂ ਰਾਈਟ ਹੈ, ਤੁਸੀਂ ਯਾਦ ਰੱਖਣਾ ਕਦੋਂ ਕੀਤਾ ਗਿਆ, 1992 ਦੇ ਵਿੱਚ ਕੀਤਾ ਗਿਆ, ਮੈਸੇਜ ਕੀ ਸੀਗਾ, ਮੈਰੀ ਕ੍ਰਿਸਮਿਸ, ਕਿਹਦੇ ਦੁਆਰਾ ਕੀਤਾ ਗਿਆ, ਨੀਲ ਦੇ ਦੁਆਰਾ, ਠੀਕ ਹੈ ਜੀ। ਕੀਤਾ ਕਿਹਨੂੰ ਗਿਆ ਸੀਗਾ, ਰਿਚਰਡ ਨੂੰ ਕੀਤਾ ਗਿਆ ਸੀਗਾ, ਠੀਕ ਹੈ। ਰਿਚਰਡ ਨੂੰ ਚੁਣਾਉਣ ਵਾਸਤੇ ਕਰਤਾ ਭਾਈ, ਅਸੀਂ ਤਾਂ ਆਹ ਦੇਖ ਲਾ ਕਰਤਾ ਮੈਸੇਜ ਸੈਂਡ ਤੈਨੂੰ, ਠੀਕ ਹੈ ਜੀ। ਰਾਈਟ ਹੈ, ਉਹ ਡਾਇਰੈਕਟਰ ਹੈ ਵੋਡਾਫੋਨ ਦਾ, ਰਿਚਰਡ। ਤਾਂ ਇਹ ਚੀਜ਼ਾਂ ਤੁਸੀਂ ਯਾਦ ਰੱਖਣੀਆਂ ਨੇ ਐਗਜ਼ਾਮ ਦੇ ਵਾਸਤੇ। ਅੱਛਾ, ਹੁਣ ਆਪਾਂ ਕਹਾਣੀ ਪਾਉਣੇ ਆ, ਜਿਹੜੀ ਚੀਜ਼ ਪੁੱਛੀ ਜਾਊਗੀ ਜਾਂ ਤੁਹਾਨੂੰ ਸਮਝਣ ਦੀ ਲੋੜ ਹੈ, ਥਰੈਟੀਕਲੀ ਇੱਥੋਂ ਪੁੱਛਿਆ ਜਾ ਸਕਦਾ। ਕਹਿੰਦਾ, ਹਾਊ ਡੂ ਸੈੱਲ ਫੋਨ ਵਰਕ, ਹੁਣ ਸੈੱਲ ਫੋਨ ਵਰਕ ਕਿਵੇਂ ਕਰਦੇ ਆ। ਤਾਂ ਬੇਸਿਕਲੀ ਸਭ ਤੋਂ ਜਿਹੜੇ ਪਹਿਲੇ ਸੈੱਲ ਫੋਨ ਆਏ ਸੀ ਰਾਜੇ, ਉਹ ਕਿੱਥੇ ਕੰਮ ਕਰਦੇ ਸੀਗੇ, ਐਨਾਲੋਗ ਸਿਸਟਮ ਦੇ ਉੱਪਰ ਕੰਮ ਕਰਦੇ ਸੀਗੇ। ਐਨਾਲੋਗ ਸਿਸਟਮ ਹੁੰਦਾ ਬੇਸਿਕਲੀ ਰੇਡੀਓ ਵੇਵ ਦੇ ਵਿੱਚ ਕੰਮ ਕਰਦਾ, ਕਿਹਦੇ ਵਿੱਚ, ਰੇਡੀਓ ਵੇਵ ਦੇ ਵਿੱਚ ਕੰਮ ਕਰਦਾ। ਹੁਣ ਰੇਡੀਓ ਵੇਵ ਦਾ, ਰੇਡੀਓ ਵੇਵ ਨੂੰ ਕਿਉਂ ਵਰਤਿਆ ਜਾਂਦਾ, ਰੇਡੀਓ ਵੇਵ ਨੂੰ ਵਰਤਣ ਦਾ ਕਾਰਨ ਇਹ ਹੈ ਕਿ ਉਹ ਓਮਨੀ ਡਾਇਰੈਕਸ਼ਨਲ ਹੁੰਦੀ ਹੈ, ਇੱਕ ਹੁੰਦਾ ਬਾਈ ਡਾਇਰੈਕਸ਼ਨਲ, ਇੱਕ ਹੁੰਦਾ ਯੂਨੀ ਡਾਇਰੈਕਸ਼ਨਲ, ਇੱਕ ਹੁੰਦਾ ਓਮਨੀ। ਓਮਨੀ ਦਾ ਮਤਲਬ ਕੀ ਹੁੰਦਾ, ਮੰਨ ਲਓ ਆਹ ਐਂਟੀਨਾ, ਤਾਂ ਐਂਟੀਨੇ ਦੇ ਚਾਰੇ ਪਾਸੇ ਨੂੰ, ਸਾਰੇ ਪਾਸੇ ਨੂੰ ਕੀ ਹੋਊਗੀ, ਟਰਾਂਸਮਿਟ ਹੋਊਗੀ, ਕਿਸੇ ਵੀ ਡਾਇਰੈਕਸ਼ਨ ਦੇ ਵਿੱਚ ਟਰਾਂਸਮਿਟ ਹੋ ਸਕਦੀ ਹੈ, ਇਹਨੂੰ ਕਹਿ ਦਿੰਦੇ ਆ ਓਮਨੀ ਡਾਇਰੈਕਸ਼ਨਲ, ਰਾਈਟ ਹੈ। ਓਮਨੀ ਡਾਇਰੈਕਸ਼ਨਲ ਨੇਚਰ ਹੋਣ ਕਰਕੇ ਇਹਨੂੰ ਵਰਤਿਆ ਜਾਂਦਾ ਕਿਹਨੂੰ, ਰੇਡੀਓ ਵੇਵਸ ਨੂੰ। ਯੂਨੀ ਡਾਇਰੈਕਸ਼ਨਲ ਹੁੰਦੀ ਜਿਹੜੀ ਇੱਕ ਸਾਈਡ ਤੇ ਜਾਊਗੀ ਬਸ, ਵਾਪਸ ਨਹੀਂ ਆਊਗੀ, ਤੇ ਬਾਈ ਡਾਇਰੈਕਸ਼ਨਲ ਹੁੰਦੀ ਹੈ ਜਿਹੜੀ ਜਾਊਗੀ ਤੇ ਵਾਪਸ ਵੀ ਆਊਗੀ, ਟਕਰਾ ਕੇ ਵਾਪਸ ਆ ਜਾਊਗੀ, ਠੀਕ ਹੈ। ਤਾਂ ਇਹ ਸਾਰੀਆਂ ਕੀ ਹੁੰਦੀਆਂ ਨੇ, ਨੇਚਰ ਹੁੰਦੀਆਂ ਨੇ ਰਾਜੇ ਇਹਦੀਆਂ, ਇਹਦੇ ਬਾਰੇ ਆਪਾਂ ਪੜਾਂਗੇ ਫੇਰ ਕਿਤੇ। ਬੇਸਿਕਲੀ ਆਪਾਂ ਕੀ ਯਾਦ ਰੱਖਣਾ ਰਾਜੇ, ਇੱਕ ਮਿੰਟ ਮੈਂ ਰੇਜ਼ ਕਰ ਲਾਂ। ਬੇਸਿਕਲੀ ਆਪਾਂ ਯਾਦ ਰੱਖਣਾ ਵੀ ਜਿਹੜੇ ਮੋਸਟ ਬੇਸਿਕ ਫਾਰਮ ਆ ਜਿਹੜੀ ਆਪਣੇ ਸੈੱਲ ਫੋਨ ਦੀ, ਉਹ ਕੀ ਹੈ, ਟੂ ਵੇ ਹੈ। ਟੂ ਵੇ ਆਪਾਂ ਕੀ ਕਰਦੇ ਹਾਂ, ਟਰਾਂਸਮਿਟ ਵੀ ਕਰਦੇ ਹਾਂ ਤੇ ਰਿਸੀਵ ਵੀ ਕਰਦੇ ਹਾਂ। ਕੋਈ ਵੀ ਸਿਗਨਲ ਆਪਾਂ ਨੂੰ ਆਉਂਦਾ ਵੀ ਹੈ ਤੇ ਆਪਣੇ ਕੋਲ ਜਾਂਦਾ ਵੀ ਹੈ, ਕਿਉਂਕਿ ਆਪਾਂ ਜੇ ਆਪਾਂ ਗੱਲ ਕਰ ਰਹੇ ਹਾਂ ਤਾਂ ਆਪਾਂ ਕਾਲ ਕਰ ਵੀ ਰਹੇ, ਆਪਾਂ ਨੂੰ ਕਾਲ ਆਉਂਦੀ ਵੀ ਹੈ, ਸੈਂਡ ਵੀ ਹੁੰਦਾ, ਟਰਾਂਸਮਿਟ ਵੀ ਹੁੰਦਾ, ਰਿਸੀਵ ਵੀ ਕਰਦੇ ਹਾਂ ਤੇ ਸੈਂਡ ਵੀ ਕਰਦੇ ਹਾਂ, ਇਸ ਕਰਕੇ ਟੂ ਵੇ ਕਹਿ ਦਿੰਦੇ ਆ। ਹੁਣ ਕਹਿੰਦਾ, ਵੈਨ ਯੂ ਚੈਟ ਵਿਦ ਯੂਅਰ ਫਰੈਂਡ ਔਨ ਦਾ ਯੂਅਰ ਸੈੱਲ ਫੋਨ, ਕਹਿੰਦਾ ਯੂਅਰ ਫੋਨ ਕਨਵਰਟ, ਆਪਣਾ ਫੋਨ ਕਨਵਰਟ ਕੀ ਕਰੂਗਾ, ਆਪਣੀ ਜਿਹੜੀ ਆਵਾਜ਼ ਆ ਉਹਨੂੰ ਕਨਵਰਟ ਕਰ ਦੂਗਾ ਇਲੈਕਟ੍ਰਿਕ ਸਿਗਨਲ ਦੇ ਵਿੱਚ, ਠੀਕ ਹੈ ਜੀ। ਤਾਂ ਇਲੈਕਟ੍ਰਿਕ ਸਿਗਨਲ ਨੂੰ ਜਦੋਂ ਕਨਵਰਟ ਕਰਤਾ ਤਾਂ ਉਸ ਤੋਂ ਬਾਅਦ ਉਹਨੂੰ ਟਰਾਂਸਮਿਟ ਕਰੂਗਾ ਕਿਹਦੇ ਵਿੱਚ, ਰੇਡੀਓ ਵੇਵਸ ਦੇ ਵਿੱਚ, ਕਿਉਂਕਿ ਰੇਡੀਓ ਵੇਵਸ ਕੀ ਕਰਦੀਆਂ ਨੇ, ਟਰੈਵਲ ਕਰਦੀਆਂ ਨੇ ਹਵਾ ਦੇ ਵਿੱਚ, ਠੀਕ ਹੈ, ਐਜ਼ ਏ ਲਾਈਟ ਵੇਵ। ਤਾਂ ਰੇਡੀਓ ਵੇਵ ਕੀ ਕਰਨਗੀਆਂ, ਟਰੈਵਲ ਕਰਨਗੀਆਂ, ਕਿੱਥੇ ਜਾਣਗੀਆਂ, ਨੀਅਰੈਸਟ ਸੈੱਲ ਟਾਵਰ ਕੋਲ ਚਲੀਆਂ ਜਾਣਗੀਆਂ, ਜਿੱਥੇ ਕੀ ਹੋ ਜਾਣਗੀਆਂ, ਉਹ ਕਨਵਰਟ ਹੋ ਜਾਣਗੀਆਂ। ਤਾਂ ਕਹਿੰਦਾ ਨੈਟਵਰਕ ਸੈੱਲ ਟਾਵਰ ਕੀ ਕਰੂਗਾ, ਰੇਡੀਓ ਵੇਵਸ ਨੂੰ ਕੀ ਕਰੂਗਾ, ਤੁਹਾਡੇ ਫੋਨ ਜਿਹੜਾ ਫਰੈਂਡ ਦਾ ਫੋਨ ਆ ਉਹ ਤਾਂ ਕੀ ਕਰ ਦੂਗਾ, ਪਹੁੰਚਾ ਦੂਗਾ, ਤਾਂ ਹੀ ਪਹੁੰਚਾਊਗਾ। ਉਸ ਤੋਂ ਬਾਅਦ ਪਹੁੰਚਾਉਣ ਤੋਂ ਬਾਅਦ ਕੀ ਕਰੂਗਾ, ਰੇਡੀਓ ਵੇਵ ਨੂੰ ਫਿਰ ਚੇਂਜ ਕਰ ਦੂਗਾ ਕਿਹਦੇ ਵਿੱਚ, ਇਲੈਕਟ੍ਰਿਕ ਸਿਗਨਲ ਦੇ ਵਿੱਚ। ਜੇ ਸਿਗਨਲ ਦੇ ਵਿੱਚ ਚੇਂਜ ਕਰੂਗਾ ਤਾਂ ਹੀ ਉਹਨੂੰ ਕੀ ਕਰੂਗੀ, ਆਪਣੀ ਆਵਾਜ਼ ਸੁਣੂਗੀ, ਕਿਉਂਕਿ ਤਾਂ ਹੀ ਉਹ ਸਾਊਂਡ ਦੇ ਵਿੱਚ, ਸਾਊਂਡ ਦੀ ਫਾਰਮ ਦੇ ਵਿੱਚ ਕਨਵਰਟ ਹੋਊਗਾ, ਜਿਵੇਂ ਆਪਾਂ ਵਾਕੀ ਟੋਕੀ ਦੇ ਉੱਪਰ ਕੰਮ ਕਰਦੇ ਹਾਂ। ਇੱਕ ਵਾਰੀ ਮੈਂ ਓਵਰਵਿਊ ਦੱਸ ਦਿੰਦਾ, ਸੈੱਲ ਫੋਨ ਬੇਸਿਕਲੀ ਹੈ ਕੀ ਹੈ ਰਾਜੇ, ਟੂ ਵੇ ਰੇਡੀਓ ਸਿਸਟਮ ਹੈ, ਜਿਹਦੇ ਵਿੱਚ ਆਪਾਂ ਸੈਂਡ ਵੀ ਕਰਦੇ ਹਾਂ ਤੇ ਰਿਸੀਵ ਵੀ ਕਰਦੇ ਹਾਂ, ਟਰਾਂਸਮਿਟ ਵੀ ਕਰਦੇ ਹਾਂ। ਤੇ ਜਦੋਂ ਟਰਾਂਸਮਿਟ ਕੀ ਹੁੰਦਾ, ਇਲੈਕਟ੍ਰਿਕ ਸਿਗਨਲ ਕਨਵਰਟ ਹੋ ਜਾਂਦਾ ਰੇਡੀਓ ਵੇਵਸ ਦੇ ਵਿੱਚ, ਠੀਕ ਹੈ। ਤਾਂ ਇਹ ਮਤਲਬ ਕਿ ਕਨਵਰਟ ਹੋਣ ਤੋਂ ਬਾਅਦ ਕੀ ਬਣ ਜਾਂਦਾ, ਸਾਊਂਡ ਦੀ ਫਾਰਮ ਦੇ ਵਿੱਚ ਬਣ ਜਾਂਦਾ, ਜਿਹੜਾ ਕਿ ਦੂਜੇ ਐਂਡ ਤੇ ਆਪਣੇ ਕੋਲ ਆਵਾਜ਼ ਪਹੁੰਚਦੀ ਹੈ।
बेसिकली वर्क किवें करता जिवें आपां वॉकी टॉकी वर्क करता है। हुण आपां गल करदे आ रेडियो वेव बारे, पढ़ते हैं रेडियो वेव बारे। आ देखो आ प्याज दा ढाई टावर, देखो ए हुंदा इहदा सिंपल तां किसी भी पासे नूं की कर सकदियां ने, ट्रांसमिट हो सकदियां ने। कहिंदा सैल फोन यूज रेडियो वेवस टू कम्यूनीकेट, तां कम्यूनीकेशन वास्ते किहनूं यूज करदा रेडियो वेव। बहुत इंपोर्टेंट पॉइंट है, पूछा जा सकता भी जिहड़े सैल फोन हो गए, स्मार्टफोन हो गए, किहड़ी वेव यूज करते हैं, रेडियो, इंफ्रारेड, लेजर या ऑल ऑफ द अबव, तां तुहानूं उत्थे याद होना चाहिए रेडियो वेव। इस तो बाद कहिंदा जिहड़ा रेडियो वेव है कहिंदा ट्रांसपोर्ट की करती है डिजिटल वॉइस नूं और डाटा नूं किहदे फॉर्म दे विच, ऑसीलेटिंग द इलैक्ट्रिक एंड मैगनैटिक फील्ड। ठीक है, अजकल जिहड़े हुण तुहानूं पता ही है जिहड़े फोन चल रहे राजे डिजिटल चल रहे आ, एनालॉग वाले खत्म हो गए, हुण डिजिटल फॉर्म दे विच चलदे जिहड़े जीरो ते वन दे फॉर्म दे विच हुंदे आ। किहदे फॉर्म दे विच? जीरो ते वन दे फॉर्म दे विच, जिहनूं आपां बाइनरी कह दिंदे आ। कहिंदा जिवें हुण कहिंदा ऑसीलेटिंग द इलैक्ट्रिक एंड मैगनैटिक फील्ड, जिहनूं आपां की कह दिंदे आ? इलैक्ट्रोमैगनैटिक फील्ड कह दिंदे आ, शॉर्ट फॉर्म दे विच कहिंदे EMF, इलैक्ट्रोमैगनैटिक फील्ड। इस तो बाद कहिंदा द रेट ऑफ द ऑसीलेशन इज कॉल्ड फ्रीकुएंसी। तो रेडियो वेव कितने काम करती है? फ्रीकुएंसी के उपर काम करती है। तो कहिंदा रेडियो वेव कैरी द इनफॉर्मेशन एंड ट्रैवल इन द एयर एट द स्पीड ऑफ द लाइट। तो रेडियो वेव कितने ट्रैवल करेगी? एयर दे विच, किदी स्पीड दे नाल? लाइट दी स्पीड दे नाल। राइट है, ये चीज़ याद रखनी है तुसी। इस तो बाद कहिंदा सैल फोन ट्रांसमिट रेडियो वेव इन ऑल डायरेक्शन। तो मैं पहले ही कह के हटिया किहड़ियां हुंदियां ने? ओमनी डायरेक्शनल हुंदियां ने, तां करके वह किसी भी डायरेक्शन दे विचों आपां नूं रेंज आ सकती है, है ना। जे ओमनी डायरेक्शनल नहीं होगी तो आपां नूं रेंज नहीं आऊगी, घर दे विच बैठिया नूं आपां नूं कोठे ते चढ़ना पऊगा। ठीक है, तो इस तो अलावा कहिंदा यह भी इंपोर्टेंट पॉइंट है भी ऑल डायरेक्शन दे विच की करदियां ने? मूव करदियां ने रेडियो वेव। कहिंदा द वेव कैन बी अबजॉर्ब्ड एंड रिफ्लैक्टेड बाय द सराउंडिंग ऑब्जेक्ट। पर रेडियो वेव दे विच एक कमी की है, कोई भी ऑब्जेक्ट आ गया रास्ते दे विच थोड़ी बहुत अबजॉर्ब कर लूगा, जिवें कोई कंध आ गई, है ना, सैल आ गई, वॉल आ गई, जां कोई फॉग वाला कोई मीडियम आ गया जिहदे विच थिक मीडियम आ गया, कोई उहदे विच थोड़ी बहुत अबजॉर्ब हो जूगी। ठीक है, हुण जिवें फॉर एग्जाम्पल की कह रहा है आप नूं, आ देखो फॉर एग्जाम्पल कहिंदा वैन द टैलीफोन इज प्लेस्ड नैक्सट टू यूअर हैड ड्यूरिंग ए कॉल। तो कहिंदा सिग्निफिकेंट जिहड़ा पोर्शन हुंदा उहदा की हो जांदा? कहिंदा एनर्जी मिट हो जांदी। कित्थे हो जांदी? आ अपनी बॉडी दे विच, अपने सिर दे विच। ठीक है, तां नहीं तां ही आपां कई वारी की जे अपने सिग्नल वीक ने आपां की आवाज़ क्लीयर नहीं समझ आउंदीगी। तो राइट है राजे, ये सारा सिस्टम हैगा रेडियो वेव का, तो इहनूं तुसीं याद रखना। नैक्सट गल करदे आ सैकेंड इंपोर्टेंट चीज़ की आ वर्किंग वास्ते, उह हैगा एंटीना। तो जिन्ने भी अपने कोल फोन आउंदे आ राजे, सारयां दे विच की हुंदे ने? एंटीना हुंदा। पहलां एक एंटीना हुंदा सीगा जिहड़ा कि वर्क करदा सी सेंटर वास्ते भी, रिसीवर वास्ते भी। अजकल तो बहुत एंटीने आते हैं, अजकल की आते राजे मल्टी। मल्टी क्यों आते हैं? क्योंकि अपने फोन के वाईफाई भी हैगा, अपने फोन के ब्लूटूथ भी हैगा, अपने फोन के रेडियो वेव्स भी होंदिया ने, सॉरी इनफ्रारेड भी हो सकती है। मतलब कि जिवें जिवें मोबाइल के फंक्शन होणगे, तो अजकल बेसिकली कोई इदां दा फोन है नहीं जिहदे विच सिंगल एंटीना आउंदा, मल्टी एंटीना ही आउंदे आ। कहिंदा सैल फोन कहिंदा कंटेन एट लीस्ट वन रेडियो एंटीना। एक तो घट्टो घट होगा ही, कहदे वास्ते? कहिंदा ट्रांसमिट और रिसीव रेडियो सिग्नल। जे एक एंटीना होगा तां ही होगी करूगा राजे, रिसीव करूगा, ट्रांसमिट करूगा। तो कहिंदा जिहड़ा एंटीना की करदा राजे? कन्वर्ट करदा इलैक्ट्रिक सिग्नल नूं रेडियो वेव दे विच ते वाइस वर्सा। ठीक है, रेडियो वेव नूं इलैक्ट्रिक सिग्नल च भी करदा ते इलैक्ट्रिक सिग्नल नूं की च करूगा? रेडियो वेव दे विच करूगा। हुण जदों सेंड करना है तां मान लो मैं सेंडर हां, तां मेरी जिहड़ी होगी उह इलैक्ट्रिक सिग्नल होणगे, ते अग्गे पहुंचण वास्ते उहनूं की बनना पऊगा? रेडियो वेव बनना पऊगा। जदों हुण मान लो मैं रिसीवर हां, मैं सुन रहा, तो मैनूं रेडियो वेव नहीं सुनूगी, मैनूं की सुनूगी? इलैक्ट्रिक सिग्नल सुनणगे। तो फिर वो ट्रा मतलब कि रिसीविंग एंड पर की होजूगा? इलैक्ट्रिक सिग्नल दे विच कन्वर्ट होजूगी रेडियो वेव। इस तो बाद कहिंदा सम सैल फोन यूज वन एंटीना एज ए ट्रांसमिटर एंड रिसीवर, वाइल कहिंदा सच एज आईफोन 5 हैव ए मल्टीपल ट्रांसमिटिंग और रिसीविंग एंटीनास। देखो अजकल जिन्हें भी फोन आते, कल आईफोन की गल नहीं करते, चाहे तुम सैमसंग लै लो, चाहे तुम MI लै लो, जो होर फोन लै लो, सारे दे विच की आते अजकल मल्टी एंटीनास आते हैं। ठीक है, मल्टी एंटीना होने का कारण की है राजे? आप वाईफाई भी यूज करते हैं, ब्लूटूथ भी यूज करते हैं, GPS भी यूज करते हैं, तो GPS वास्ते अलग एंटीना होंगे। तो राइट है, आप GPS पढ़िया हुआ, तुम्हें पता उस वास्ते भी रिसीविंग वास्ते एंटीना वगैरह चाहिए जो आप लोकेशन फाइंड आउट करनी है। तो यह हैगा रोल भाई एंटीना का किदे विच? वर्किंग ऑफ मोबाइल फोन। हुण लास्ट के की है? कनैक्टिविटी। कनैक्टिविटी तुम सारे पता भी थोड़े फोन से रेंज आती होगी, डंडे आते ना बार के रूप के, ये घट के वादे रेंदे आ अकॉर्डिंग टू रेंज। घट भी सकते हैं, किसी को 5 आते, किसी को 4 आते, किसी को 2, किसी को 1 भी रह जाता है।
ਉਹ ਤਾਂ ਡਿਪੈਂਡ ਕਰਦਾ ਵੀ ਉੱਥੇ ਰੇਂਜ ਕਿੰਨੀ ਆਉਂਦੀ ਹੈ। ਕਹਿੰਦਾ ਐਜ਼ ਮੈਂਸ਼ਨ ਅਰਲੀਅਰ ਦ ਸੈੱਲ ਫੋਨ ਇਜ਼ ਅ ਟੂ ਵੇ ਵਾਇਰਲੈਸ ਕਮਿਊਨੀਕੇਸ਼ਨ ਡਿਵਾਈਸ। ਤੁਹਾਨੂੰ ਪਤਾ ਹੀ ਹੈ ਕਿ ਵਾਇਰਲੈਸ ਕਮਿਊਨੀਕੇਸ਼ਨ ਡਿਵਾਈਸ ਹੈ ਸੈੱਲ ਫੋਨ ਤੇ ਟੂ ਵੇ ਹੈਗੀ ਹੈ। ਜਦੋਂ ਟੂ ਵੇ ਹੋਊਗੀ ਰਾਜੇ ਤਾਂ ਇਹਦੇ ਵਿੱਚ ਕੀ ਹੋਊਗਾ, ਕਹਿੰਦਾ ਇਨਬਾਉਂਡ ਸਿਗਨਲ ਹੋਊਗਾ। ਆਪਾਂ ਰਿਸੈਪਸ਼ਨ ਦੀ ਸਾਈਡ ਤੇ ਗੱਲ ਕਰੀਏ ਤੇ ਆਊਟਬਾਉਂਡ ਸਿਗਨਲ ਕਿਹੜਾ ਹੋਊਗਾ, ਜਿਹੜਾ ਕਿ ਟ੍ਰਾਂਸਮਿਟ ਕਰੂਗਾ। ਤਾਂ ਕਹਿੰਦਾ ਵੀ ਮੈਗਨੀਟਿਊਡ ਆਫ ਦ ਰਿਸੀਵਿੰਗ ਰਿਸੀਵਡ ਸਿਗਨਲ ਫਰੋਮ ਦ ਸੈੱਲ ਟਾਵਰ ਇਜ਼ ਕਾਲਡ ਸਿਗਨਲ ਸਟਰੈਂਥ। ਹੁਣ ਜਿੰਨਾ ਵੀ ਮੈਗਨੀਟਿਊਡ ਹੋਊਗਾ ਰਾਜੇ, ਜਿਹੜਾ ਕਿ ਆਪਾਂ ਰਿਸੀਵਿੰਗ ਸਿਗਨਲ ਰਿਸੀਵ ਕਰ ਰਹੇ ਹਾਂ, ਕਿੱਥੋਂ ਕਰ ਰਹੇ ਹਾਂ, ਟਾਵਰ ਤੋਂ ਹੀ ਕਰਦੇ ਨਾ, ਕਿ ਆਪਣੇ ਨੀਅਰ ਅਬਾਊਟ ਕੋਈ ਟਾਵਰ ਹੋਊਗਾ ਉੱਥੋਂ ਆਪਾਂ ਨੂੰ ਜਿਹੜੀ ਚੀਜ਼ ਆ ਰਹੀ ਉਹਨੂੰ ਕਹਿ ਦਿੰਦੇ ਆਪਾਂ ਸਿਗਨਲ ਦੀ ਸਟਰੈਂਥ ਕਹਿ ਦਿੰਦੇ ਆ। ਜਿਵੇਂ ਜਿਵੇਂ ਆਪਾਂ ਦੂਰ ਹੋਈ ਜਾਵਾਂਗੇ ਆਪਣੀ ਕੀ ਰੇਂਜ ਘਟਦੀ ਰਹਿੰਦੀ ਹੈ ਟਾਵਰ ਤੋਂ, ਜਿੰਨਾ ਆਪਾਂ ਟਾਵਰ ਦੇ ਨੇੜੇ ਹੋਵਾਂਗੇ ਆਪਣੀ ਕੀ ਕਨੈਕਟੀਵਿਟੀ ਕੀ ਹੋਊਗੀ, ਵੱਧ ਹੋਊਗੀ। ਤਾਂ ਕਹਿੰਦਾ ਆਪਣੇ ਫੋਨ ਦੇ ਵਿੱਚ ਕਿਵੇਂ ਇੰਡੀਕੇਟ ਕਰਦੇ ਆਪਾਂ, ਬਾਰ ਦੇ ਰੂਪ ਦੇ ਵਿੱਚ ਇੰਡੀਕੇਟ ਕਰਦੇ ਆ ਕਿਹਨੂੰ, ਕਨੈਕਟੀਵਿਟੀ ਨੂੰ, ਸਿਗਨਲ ਸਟਰੈਂਥ ਨੂੰ। ਇਸ ਤੋਂ ਇਲਾਵਾ ਕਹਿੰਦਾ ਕਨੈਕਟੀਵਿਟੀ ਬਿਟਵੀਨ ਏ ਸੈੱਲ ਫੋਨ ਐਂਡ ਇਟਸ ਸੈਲੂਲਰ ਨੈਟਵਰਕ ਕਹਿੰਦਾ ਡਿਪੈਂਡ ਅਪੋਨ ਬੋਥ ਸਿਗਨਲ ਐਂਡ ਅਫੈਕਟਡ ਬਾਏ ਦਾ ਮੈਨੂਫੈਕਟਰ। ਇੱਕ ਤਾਂ ਸਿਗਨਲ ਤੇ ਡਿਪੈਂਡ ਕਰਦੀ ਹੈ, ਦੂਜਾ ਫੈਕਟਰ ਤੇ ਵੀ ਡਿਪੈਂਡ ਕਰਦੀ ਹੈ ਕਾਹਦੇ ਉੱਪਰ, ਜਿਵੇਂ ਕੋਈ ਡਿਸਟੈਂਸ ਵੀ ਆਪਾਂ ਕਿੰਨਾ ਕੁ ਦੂਰ ਬੈਠੇ ਹਾਂ ਟਾਵਰ ਤੋਂ, ਜਾਂ ਫਿਰ ਜੇ ਆਪਾਂ ਨੇੜੇ ਬੈਠੇ ਹਾਂ ਕੀ ਹੋਊਗਾ ਆਪਣਾ ਜ਼ਿਆਦਾ ਸਟਰੈਂਥ ਆਊਗੀ ਆਪਣੀ ਸਿਗਨਲ ਦੀ, ਤਾਂ ਰਾਈਟ ਹੈ। ਜਾਂ ਫਿਰ ਕਹਿੰਦਾ ਆਪਾਂ ਕਿਹੜੀ ਟੈਕਨੋਲੋਜੀ ਯੂਜ਼ ਕਰ ਰਹੇ ਹਾਂ, GSM ਯੂਜ਼ ਕਰ ਰਹੇ ਹਾਂ, CDM ਯੂਜ਼ ਕਰ ਰਹੇ ਹਾਂ, TDMA ਯੂਜ਼ ਕਰ ਰਹੇ ਹਾਂ, ਇਹ ਸਾਰਾ ਤੁਹਾਨੂੰ ਮੈਂ ਪੜ੍ਹਾਊਂਗਾ ਅੱਗੇ ਜਾ ਕੇ। ਤਾਂ ਰਾਈਟ ਹੈ, ਸਾਰੇ ਫੈਕਟਰ ਕੀ ਕਰਦੇ ਨੇ, ਇਫੈਕਟ ਕਰਦੇ ਨੇ ਆਪਣੀ ਕਨੈਕਟੀਵਿਟੀ ਨੂੰ, ਆਪਣੇ ਸਿਗਨਲ ਸਟਰੈਂਥ ਨੂੰ। ਤਾਂ ਰਾਈਟ ਹੈ ਰਾਜੇ, ਤੁਹਾਨੂੰ ਸਮਝ ਆ ਗਿਆ ਹੋਊਗਾ ਵੀ ਕਨੈਕਟੀਵਿਟੀ ਕੀ ਚੀਜ਼ ਹੁੰਦੀ ਹੈ, ਬਸ ਵਰਕਿੰਗ ਦੇ ਵਿੱਚ ਇਹੀ ਪੁੱਛਿਆ ਜਾਊਗਾ, ਇਸ ਤੋਂ ਇਲਾਵਾ ਹੋਰ ਕੁਛ ਨਹੀਂ ਪੁੱਛਿਆ ਜਾਊਗਾ। ਹੁਣ ਲਾਸਟ ਦੇ ਵਿੱਚ ਚੱਲਦੇ ਚੱਲਦੇ ਤੁਹਾਨੂੰ ਮੈਂ ਦੱਸ ਦਿੰਦਾ ਰਾਜੇ, ਜਿਹੜੀਆਂ ਕੋਮਨ ਟੈਕਨੋਲੋਜੀਜ਼ ਯੂਜ਼ ਹੁੰਦੀਆਂ ਨੇ ਸੈੱਲ ਫੋਨ ਨੈਟਵਰਕ ਦੇ ਵਿੱਚ, ਉਹ ਕਿਹੜੀਆਂ ਕਿਹੜੀਆਂ ਨੇ, ਉਹ ਆਪਣੇ ਕੋਲ ਹੈਗੀਆਂ ਨੇ ਰਾਜੇ। ਜੇ ਆਪਾਂ ਗੱਲ ਕਰੀਏ, ਸਭ ਤੋਂ ਪਹਿਲੀ ਹੈਗੀ ਆ FDMA, ਬਸ ਇਹਦੀਆਂ ਤੁਸੀਂ ਫੁੱਲ ਫੋਰਮ ਯਾਦ ਰੱਖਣੀਆਂ ਨੇ, ਵਾਰ ਵਾਰ ਪੁੱਛਿਆ ਜਾਂਦਾ। FDMA ਹੁੰਦਾ ਫ੍ਰੀਕੁਐਂਸੀ ਡਿਵੀਜ਼ਨ ਮਲਟੀਪਲ ਐਕਸੈਸ, ਜੇ ਤੁਸੀਂ ਕਹੋਗੇ ਤਾਂ ਮੈਂ ਡਿਟੇਲ 'ਚ ਵੀ ਕਰਵਾ ਦੂੰਗਾ, ਵੈਸੇ ਜ਼ਰੂਰਤ ਨਹੀਂ ਹੈਗੀ। ਸੈਕਿੰਡ ਹੈਗੀ ਹੈ TDMA, ਇਹਨੂੰ ਕਹਿ ਦਿੰਦੇ ਰਾਜੇ ਟਾਈਮ ਡਿਵੀਜ਼ਨ ਮਲਟੀਪਲ ਐਕਸੈਸ। ਸਭ ਤੋਂ 101% ਜਿਹੜੀ ਪੇਪਰ 'ਚ ਪੁੱਛੀ ਜਾ ਸਕਦੀ ਹੈ ਉਹ ਹੈਗੀ CDMA, ਇਹਨੂੰ ਕਹਿ ਦਿੰਦੇ ਆ ਕੋਲ ਡਿਵੀਜ਼ਨ ਮਲਟੀਪਲ ਐਕਸੈਸ, ਇਹ ਵਾਰ ਵਾਰ ਪੁੱਛੀ ਜਾਂਦੀ ਹੈ ਰਾਜੇ। ਜਾਂ ਫਿਰ ਪੁੱਛੀ ਜਾ ਸਕਦੀ ਹੈ GSM, ਇਹ ਵੀ ਬਹੁਤ ਇੰਪੋਰਟੈਂਟ ਹੈ, ਇਹਨੂੰ ਕਹਿ ਦਿੰਦੇ ਆ ਗਲੋਬਲ ਸਿਸਟਮ ਫੋਰ ਮੋਬਾਈਲ ਕਮਿਊਨੀਕੇਸ਼ਨ, ਰਾਈਟ ਹੈ, ਗਲੋਬਲ ਸਿਸਟਮ ਫੋਰ ਮੋਬਾਈਲ ਕਮਿਊਨੀਕੇਸ਼ਨ ਪੁੱਛਿਆ ਜਾ ਸਕਦਾ। ਇਹਨਾਂ ਨੂੰ ਚਾਰਾਂ ਨੂੰ ਤੁਸੀਂ ਰੱਟਾ ਮਾਰ ਲੈਣਾ, ਇਹਨਾਂ ਨੂੰ ਯਾਦ ਕਰ ਲੈਣਾ। ਇਸ ਤੋਂ ਇਲਾਵਾ ਹੁਣ ਆਪਾਂ ਗੱਲ ਕਰਦੇ ਹਾਂ ਲਾਸਟ ਨੋ ਬਟ ਨੋਟ ਲੀਸਟ, ਹੁਣ ਪੁੱਛਿਆ ਜਾ ਸਕਦਾ ਵੀ ਜਿਹੜੀ ਮੋਬਾਈਲ ਫੋਨ ਦੇ ਵਿੱਚ ਜਨਰੇਸ਼ਨ ਕਿਹੜੀ ਕਿਹੜੀ ਸੀਗੀ। ਤੁਹਾਨੂੰ ਮੈਂ ਦੱਸ ਕੇ ਹਟਿਆ ਰਾਜੇ, ਸਭ ਤੋਂ ਪਹਿਲੀ ਜਨਰੇਸ਼ਨ ਸੀਗੀ 0G, ਪਰ ਕਈ ਵਾਰੀ ਆਪਾਂ ਉਹਨੂੰ ਕੀ ਕਰਦੇ ਹਾਂ, ਉਹਨੂੰ ਆਪਾਂ ਨਹੀਂ ਕਵਰ ਕਰਦੇ। ਉਹਦੇ ਵਿੱਚ ਸਿੰਪਲ ਸੈੱਲ ਫੋਨ ਆਏ ਸੀਗੇ, ਠੀਕ ਹੈ, ਤਾਂ ਉਹਨੂੰ ਆਪਾਂ ਇੰਨਾ ਨਹੀਂ ਯੂਜ਼ ਕਰਦੇ। ਆਪਾਂ ਸਟਾਰਟ ਕਰਦੇ ਹਾਂ 1G ਤੋਂ, ਕਿੱਥੋਂ ਸਟਾਰਟ ਕਰਦੇ ਹਾਂ 1G ਤੋਂ। ਹੁਣ 1G ਦੇ ਵਿੱਚ ਜਿਹੜੇ ਵੀ ਫੋਨ ਯੂਜ਼ ਹੋਏ ਆ ਰਾਜੇ, ਸਾਰਿਆਂ ਦੇ ਵਿੱਚ ਕਿਹੜੀ ਯੂਜ਼ ਹੁੰਦੀ ਸੀਗੀ, ਐਨਾਲੋਗ ਰੇਡੀਓ ਸਿਗਨਲ ਯੂਜ਼ ਹੁੰਦੇ ਸੀਗੇ, ਪਹਿਲੀ ਗੱਲ ਤਾਂ ਤੁਸੀਂ ਇਹ ਯਾਦ ਰੱਖਣੀ ਹੈ। ਦੂਜੀ ਗੱਲ, ਇਹਦੇ ਵਿੱਚ ਸਿਰਫ ਆਪਾਂ ਇਕੱਲੀ ਕੀ ਕਰ ਸਕਦੇ ਸੀਗੇ, ਫੋਨ ਕਾਲ ਕਰ ਸਕਦੇ ਸੀਗੇ, ਕੋਈ ਵੀ ਮੈਸੇਜ ਨਹੀਂ ਕਰ ਸਕਦੇ ਸੀਗੇ, ਕੋਈ ਵੀ MMS ਨਹੀਂ ਕਰ ਸਕਦੇ ਸੀਗੇ। ਤਾਂ ਰਾਈਟ ਹੈ, ਇਹ ਕਦੋਂ ਇੰਟਰੋਡਿਊਸ ਕੀਤਾ ਗਿਆ ਸੀ ਰਾਜੇ, ਜਪਾਨ ਦੇ ਵਿੱਚ ਕੀਤਾ ਗਿਆ ਸੀ 1979 ਦੇ ਵਿੱਚ, ਤੇ ਲੇਟਰ ਆਨ ਕੀਤਾ ਗਿਆ ਸੀ USA ਦੇ ਵਿੱਚ 1980 ਦੇ ਵਿੱਚ। ਇਹਦੇ ਵਿੱਚ ਸਿਰਫ ਆਪਣਾ ਫੋਨ ਕਾਲ ਪੋਸੀਬਲ ਸੀਗੀ ਓਨਲੀ, ਨਾ ਕੋਈ ਮੈਸੇਜ, ਨਾ ਕੋਈ ਵਾਇਸ ਚੈਟ, ਨਾ ਕੋਈ ਵੀਡੀਓ ਕਾਲ, ਰਾਈਟ ਹੈ। ਬਸ ਇੰਨਾ ਹੀ ਪੜ੍ਹਨ ਦੀ ਜ਼ਰੂਰਤ ਹੈ, ਜ਼ਿਆਦਾ ਡਿਟੇਲ 'ਚ ਪੜ੍ਹਨ ਦੀ ਲੋੜ ਨਹੀਂ, ਤੇ ਇਹਦੇ ਵਿੱਚ ਐਨਾਲੋਗ ਸਿਗਨਲ ਯੂਜ਼ ਹੁੰਦੇ ਸੀਗੇ। ਹੁਣ ਗੱਲ ਕਰਦੇ ਹਾਂ ਆਪਾਂ ਆ ਗਏ 2G ਤੇ, ਸੈਕਿੰਡ ਜਨਰੇਸ਼ਨ ਜਿਹਨੂੰ ਆਪਾਂ 2G ਕਹਿ ਦਿੰਦੇ ਹਾਂ। ਤਾਂ ਇਹ ਹੈਗਾ ਭਾਈ 1991 ਦੇ ਵਿੱਚ ਕੀ ਹੋ ਗਿਆ, ਇਹਨੇ ਰਿਪਲੇਸ ਕਰਤਾ 1G ਨੂੰ। ਤਾਂ ਇਹਦੇ ਵਿੱਚ ਕੀ ਯੂਜ਼ ਹੋਣ ਲੱਗ ਗਏ ਰਾਜੇ, ਇਹਦੇ ਵਿੱਚ ਮੋਸਟਲੀ ਐਨਾਲੋਗ ਤਾਂ ਯੂਜ਼ ਹੁੰਦੇ ਸੀ, ਪਰ ਜ਼ਿਆਦਾਤਰ ਕੀ ਯੂਜ਼ ਹੋਣ ਲੱਗ ਗਏ, ਡਿਜੀਟਲ ਸਿਗਨਲ ਯੂਜ਼ ਹੋਣ ਲੱਗ ਗਏ, ਠੀਕ ਹੈ। ਤਾਂ ਇਹਦੇ ਵਿੱਚ ਤੁਹਾਡੇ ਕੋਲ SMS ਵੀ ਆ ਗਿਆ ਤੇ MMS ਸਰਵਿਸ ਵੀ ਆ ਗਈ, ਕਿੱਥੇ 2G ਦੇ ਵਿੱਚ ਆ ਗਈ। ਯਾਦ ਰੱਖਿਓ, ਪੁੱਛਿਆ ਜਾਂਦਾ SMS ਤੇ MMS ਕਦੋਂ ਇੰਟਰੋਡਿਊਸ ਹੋਈ ਸੀਗੀ, 1G ਦੇ ਵਿੱਚ ਹੋਈ ਸੀ, 2G ਦੇ ਵਿੱਚ, ਜਾਂ 3G ਵਿੱਚ, ਜਾਂ 4G, ਤਾਂ 2G ਦੇ ਵਿੱਚ ਇੰਟਰੋਡਿਊਸ ਹੋਈ ਸੀ। ਨਾਲ ਇੱਕ ਹੋਰ ਚੀਜ਼ ਇੰਟਰੋਡਿਊਸ ਹੋਈ ਸੀ ਰਾਜੇ, GPRS ਸਿਸਟਮ, ਠੀਕ ਹੈ। ਤਾਂ GPRS ਸਿਸਟਮ ਇੰਟਰੋਡਿਊਸ ਹੋਇਆ ਸੀ 1997 ਦੇ ਵਿੱਚ। ਹੁਣ ਤੁਸੀਂ ਇੱਥੇ ਮੈਨੂੰ ਇੱਕ ਜਵਾਬ ਦੇਣਾ, GPRS ਦੀ ਫੁੱਲ ਫੋਰਮ ਦੱਸਣੀ ਹੈ, ਵੈਸੇ ਮੈਂ ਕਰਵਾਇਆ ਹੋਇਆ, ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ, ਜਾਂ ਤੁਸੀਂ ਚੈਟ ਬਾਕਸ ਦੇ ਵਿੱਚ, ਜਾਂ ਫਿਰ ਤੁਸੀਂ ਮੈਨੂੰ ਮੈਸੇਜ ਕਰਨਾ, ਤੇ GPRS ਦੀ ਫੁੱਲ ਫੋਰਮ ਵੀ ਪੁੱਛੀ ਜਾ ਸਕਦੀ ਹੈ, ਰਾਈਟ ਹੈ। ਇਹ ਸੀਗਾ ਸੈਕੰਡ ਜਨਰੇਸ਼ਨ। ਥਰਡ ਜਨਰੇਸ਼ਨ ਵੱਲ ਮੂਵ ਕਰਦੇ ਹਾਂ ਆਪਾਂ। ਥਰਡ ਜਨਰੇਸ਼ਨ ਦੇ ਵਿੱਚ ਕੀ ਹੋਇਆ ਰਾਜੇ, ਬਹੁਤ ਮਸ਼ਹੂਰ ਹੋਇਆ, ਇੰਪੋਰਟੈਂਟ ਤਾਂ ਹੀ ਹੈ ਕਿ ਇਹਦੇ ਵਿੱਚ ਬਹੁਤ ਵੱਡੀ ਚੇਂਜ ਆਈ। ਚੇਂਜ ਕੀ ਆਈ, ਆਪਾਂ 3G ਜਦੋਂ ਵੀ ਆਇਆ, 3G ਆਇਆ, ਇਹਨੇ ਕੀ ਕਰਤਾ, ਮਤਲਬ ਕਿ ਮੋਬਾਈਲ ਦੀ ਪਰਿਭਾਸ਼ਾ ਚੇਂਜ ਕਰਤੀ, ਡੈਫੀਨੇਸ਼ਨ ਚੇਂਜ ਕਰਤੀ।
ਇਹਦੇ ਵਿੱਚ ਆਪਾਂ ਵੀਡੀਓ ਕਾਲ ਵੀ ਕਰ ਸਕਦੇ ਸੀਗੇ, ਫਾਈਲ ਵੀ ਸ਼ੇਅਰ ਕਰ ਸਕਦੇ ਸੀਗੇ, ਹਨਾ ਆਪਾਂ ਨੈਟ ਨੂੰ ਯੂਜ਼ ਕਰ ਸਕਦੇ ਸੀ, ਨੈਟ ਨੂੰ ਅਕਸੈਸ ਕਰ ਸਕਦੇ ਸੀ, ਟੀਵੀ ਵੀ ਵਾਚ ਕਰ ਸਕਦੇ ਸੀ, ਮੋਬਾਈਲ ਫੋਨ ਦੇ ਉੱਪਰ ਆਨਲਾਈਨ ਗੇਮਾਂ ਵੀ ਖੇਡ ਸਕਦੇ ਸੀ। ਮਤਲਬ ਕਿ ਪੁਰਾਣੇ ਵੇ ਦੇ ਨਾਲੋਂ ਬਿਲਕੁਲ ਚੇਂਜ ਹੋ ਗਿਆ ਸੀ ਮੋਬਾਈਲ ਫੋਨ। ਕਿਹੜੀ ਜਨਰੇਸ਼ਨ ਦੇ ਵਿੱਚ? ਥਰਡ ਜਨਰੇਸ਼ਨ ਦੇ ਵਿੱਚ। ਇਸ ਤੋਂ ਬਾਅਦ ਆ ਗਈ ਤੁਹਾਡੀ 4G। 4G ਤਾਂ ਚੱਲ ਹੀ ਰਿਹਾ, ਤੁਹਾਨੂੰ ਪਤਾ 4G ਪੜਨ ਦੇ ਤਾਂ ਕਰਕੇ ਆ ਕਿ ਜਿਹੜਾ 3G ਹੈਗਾ ਉਹਦੀ ਸਪੀਡ ਘੱਟ ਸੀਗੀ। ਜਿਹੜਾ 4G ਆ ਰਾਜੇ ਉਹ ਆਪਾਂ ਨੂੰ ਕਰਦਾ ਕੈਪੇਬਿਲਿਟੀ ਦਿੰਦਾ, ਪ੍ਰੋਵਾਈਡ ਕਰਦਾ ਸਪੀਡ ਅਪ ਟੂ 100 Mbps, ਜਿਹੜਾ ਕਿ ਅਸਿਸਟੈਂਟ ਸੁਪਰਡੈਂਟ ਆਫ ਜੇਲਰ ਦੇ ਵਿੱਚ ਪੁੱਛਿਆ ਗਿਆ ਸੀ ਰਾਜੇ ਆ ਕੁਐਸਚਨ ਕਿ ਜਿਹੜਾ 100 Mbps ਸਪੀਡ ਆਉਂਦੀ ਹੈ ਕਿਹੜੀ ਜਨਰੇਸ਼ਨ ਦੇ ਵਿੱਚ ਆਉਂਦੀ ਹੈ, 3G 4G 2G, ਹੈ ਨਾ? ਤਾਂ ਇਹ ਤੁਸੀਂ ਯਾਦ ਰੱਖਣਾ, ਰਾਈਟ ਹੈ। ਤਾਂ ਲਾਸਟ ਦੇ ਵਿੱਚ ਆ ਗਿਆ ਭਾਈ ਤੁਹਾਡਾ 5G। 5G ਹਜੇ ਤੁਹਾਨੂੰ ਪਤਾ ਹੀ ਆ ਕਿ ਆਪਣੇ ਇੰਡੀਆ ਦੇ ਵਿੱਚ ਤਾਂ ਨਹੀਂ ਆਇਆ, ਤਾਂ ਇਹ ਆਊਗਾ ਹਜੇ ਲੇਟਰ ਆਨ। ਬਾਕੀ ਕਾਫੀ ਕੰਟਰੀਆਂ ਦੇ ਵਿੱਚ ਲਾਂਚ ਹੋ ਚੁੱਕਿਆ ਹੈ। ਬਸ ਇਹਦੇ ਵਿੱਚ ਕੀ ਹੋ ਜਾਊਗਾ ਰਾਜੇ, ਸਪੀਡ ਬਹੁਤ ਜ਼ਿਆਦਾ ਫਾਸਟ ਹੋ ਜਾਊਗੀ ਔਰ ਬਹੁਤ ਜ਼ਿਆਦਾ ਜਿਵੇਂ ਮਤਲਬ ਕਿ ਆਪਾਂ ਨੂੰ ਵੇਟ ਕਰਨੀ ਪੈਂਦੀ ਹੈ ਡਾਊਨਲੋਡਿੰਗ ਵਾਸਤੇ, ਉਹ ਨਹੀਂ ਕਰਨੀ ਪਊਗੀ, ਠੀਕ ਹੈ ਜੀ। ਤਾਂ ਇਹ ਹੈਗਾ ਤੁਹਾਡਾ ਸਿਸਟਮ। ਇਹਦੇ ਵਿੱਚ ਆਪਾਂ ਗੱਡੀਆਂ ਦੇ ਨਾਲ ਕਨੈਕਟ ਕਰ ਸਕਦੇ ਹਾਂ ਮੋਬਾਈਲ, ਮਤਲਬ ਕਿ ਬਹੁਤ ਹਾਈ ਲੈਵਲ 'ਤੇ ਚਲਾ ਜਾਊਗਾ ਮੋਬਾਈਲ ਦਾ ਟੈਕਨੋਲੋਜੀ, ਰਾਈਟ ਹੈ ਜੀ। ਤਾਂ ਲਾਸਟ ਦੇ ਵਿੱਚ ਜ਼ਿਆਦਾ ਨਹੀਂ, 1-2-3 ਸ਼ੋਰਟ ਫੋਰਮ ਤੁਸੀਂ ਯਾਦ ਰੱਖਣੀਆਂ ਨੇ ਜਿਹੜੀਆਂ ਐਗਜ਼ਾਮ ਦੇ ਵਿੱਚ ਪੁੱਛੀਆਂ ਜਾ ਸਕਦੀਆਂ। SMS ਉਹਨੂੰ ਕਹਿ ਦਿੰਦੇ ਆ, ਸ਼ੋਰਟ ਮੈਸੇਜ ਸਰਵਿਸ। MMS ਨੂੰ ਕਹਿ ਦਿੰਦੇ ਆ ਰਾਜੇ, ਮਲਟੀਮੀਡੀਆ ਮੈਸੇਜਿੰਗ ਸਰਵਿਸ। ਤੇ ਸਿਮ ਹੁੰਦਾ ਇੱਕ, ਸਿਮ ਤੁਹਾਨੂੰ ਪਤਾ ਹੀ ਆ, ਸਿਮ ਨੂੰ ਕਹਿ ਦਿੰਦੇ ਆ ਸਬਸਕ੍ਰਾਈਬਰ ਆਈਡੈਂਟੀਫਿਕੇਸ਼ਨ ਮੋਡਿਊਲ, ਬਹੁਤ ਵਾਰ ਪੁੱਛਿਆ ਗਿਆ, 101%, ਵੈਰੀ ਇੰਪੋਰਟੈਂਟ, ਵਾਰ ਵਾਰ ਪੁੱਛਿਆ ਜਾਂਦਾ ਐਗਜ਼ਾਮ ਦੇ ਵਿੱਚ ਸਿਮ ਦੇ ਬਾਰੇ। ਤੈਨੂੰ ਯਾਦ ਰੱਖਿਓ ਸਬਸਕ੍ਰਾਈਬਰ ਆਈਡੈਂਟੀਫਿਕੇਸ਼ਨ ਮੋਡਿਊਲ ਪੁੱਟਾ ਦੇ ਵਿੱਚ ਪੁੱਛਿਆ ਗਿਆ ਸੀ ਰਾਜੇ 2018 ਦੇ ਵਿੱਚ ਪੇਪਰ ਦੇ ਵਿੱਚ, ਠੀਕ ਹੈ। ਤੇ ਇੱਕ ਹੁੰਦਾ IMEI ਨੰਬਰ, ਇਹ ਹੁੰਦਾ ਇੰਟਰਨੈਸ਼ਨਲ ਮੋਬਾਈਲ ਇਕਵਿਪਮੈਂਟ ਆਈਡੈਂਟੀ। ਤੁਹਾਡਾ ਮੋਬਾਈਲ ਗਵਾਚ ਜੇ ਤਾਂ ਆਪਾਂ IMEI ਨੰਬਰ ਯੂਜ਼ ਕਰਕੇ ਕੀ ਕਰ ਸਕਦੇ ਹਾਂ ਰਾਜੇ, ਇਹਨੂੰ ਲੱਭ ਸਕਦੇ ਹਾਂ। ਤਾਂ ਇਹ ਸੀਗਾ ਭਾਈ ਤੁਹਾਡਾ ਵਰਕਿੰਗ ਆਫ ਮੋਬਾਈਲ ਫੋਨ ਐਂਡ ਪਰਸਨਲ ਗੈਜਟਸ। ਤਾਂ ਇਸ ਤੋਂ ਇਲਾਵਾ ਹੋਰ ਕੁਛ ਨਹੀਂ ਪੁੱਛਿਆ ਜਾਊਗਾ, ਆਈ ਥਿੰਕ ਤੁਹਾਨੂੰ ਸਾਰਾ ਕੁਛ ਕਲੀਅਰ ਹੋਊਗਾ ਰਾਜੇ। ਤੇ ਜੇ ਕੋਈ ਡਾਊਟ ਹੋਇਆ ਤੁਸੀਂ ਮੈਨੂੰ ਮੈਸੇਜ ਵਗੈਰਾ ਕਰ ਸਕਦੇ ਹੋ। ਆਈ ਹੋਪ ਤੁਸੀਂ ਸਾਰੇ ਬਹੁਤ ਵਧੀਆ ਮਿਹਨਤ ਕਰ ਰਹੇ ਹੋਵੋਗੇ, ਤੇ ਜਲਦੀ ਮਿਲਾਂਗੇ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਵਾਸਤੇ ਧੰਨਵਾਦ, ਸਰਬੱਤ ਦਾ ਭਲਾ, ਬਾਬਾ ਮਿਹਰ ਕਰੇ।